सत श्री अकाल जी, तुसी वेख रहे हो चैनल पंजाबी टेशन ते मैं जस्सी बड़ाज। जिवें कि तुसी मेरे पिछे वेख रहे हो कि अज फिल्म की अनाउंसमेंट होने वाली है। फिल्म का नाँ है जी उच्चियां उडारियां। बिल्कुल जी, दस दी कि फिल्म दे विच सिंगा नवरीत कौर ढिल्लों ते होर काफ़ी वड्डे कलाकार इस फिल्म दे विच नज़र आउणगे। सो फैन लई कि फिल्म की स्टारकास्ट दे नाल वी गल्लां बातां करांगे। सो जाणांगे कि फिल्म का शूट है जिहड़ा कदों स्टार्ट होगा ते कदों फिल्म रिलीज़ होकर साडे विच आएगी। सो बड़े रहो साडे नाल, आओ मेरे नाल। सारिया ने प्यार किया मेरे काम नू। सो बहुत चंगा लगा ते मैनू लगदा सीगा मैं क्या एक छोटी स्क्रीन गाने टीवी वो अलग गल है ना। एक वड्डी स्क्रीन ते तुसी जदों आने हो थाडे ते जिम्मेवारी भी बहुत हुंदी है। लोग थाडे तो इशामां भी बहुत लाउंदे ने कि हाँ है ना कि अगर असी इहनू एक्टर मानदे हां अपना हीरो मानदे हां इहदे च उह गुण हैगे भी है उह संपूर्ण भी बंदा चाहीदा। सो मैनू कल इन्ना प्यार दिता सो मैनू बड़ा चंगा लगा जी। सो सच्ची भी ना असीं रिव्यू भी कीते लोकां दे कई हुंदे वीरे असीं उहना इन्ने क फैन असीं फस्ट शो वेख्या और बाई होरां दी एक्टिंग बा कमाल लगी। मतलब थोनू इदां दे कोई लोकां हाँ जी मैनू काफ़ी कमेंट्स भी आए हैं तो फोन कॉल्स भी सारा कुछ तो बहुत वधिया लगता जी। मैं चाहना कि हुण चलो वो सीगा एक पौड़ी सीगी हुण मर जाए अगली पौड़ी तो आप होर वधिया तरीके नाल चढ़ सकी है ना। पौड़ी भी इदा ही लगी ना फिल्म तो बाद उच्चियां उडारियां लगी हाँ है हो हाँ जी कह सकते हैं। तो इस तुसीं कहानी थोड़ी बड़ी सुनी होवे तां इस विच सिंघे दा करैक्टर किदां रहिणा? इहदे बारे सारा इमरान वीरे नाल होई तुहाडी गल सारी? हाँ उहनां नाल। हाँ तो ये करैक्टर जिहड़ा हले मेरे ख्याल पूरी शेड जिहड़ा प्यार जिहा बहुता वह नहीं है ना तो साइलेंट जिहा करैक्टर आ मेरे ख्याल ते बाकी जदों हुण तुसीं हले ए तो मेरे ख्याल दूजी लॉन्चिंग पार्टी है मतलब पोस्टर रिलीज़ करना इन्होंने ना तो मैं भी हले बहुता कुछ खास नहीं मैं हुण बैठना सारा इस लाइन टू लाइन आपां करांगे स्टोरी वर्क करांगे स्क्रीन प्ले करांगे। तो मेरा इमरान वीरे ना पहला ज़्यादा बहुत वधिया प्यार है। इमरान वीरा कित्थे इमरान वीरे इधर आओ ना। तो इमरान मेरे ने इदा प्यार आ वीरे ने सब तो पहली मूवी की है मैं सही होनी। सो ही इज़ वेरी काइंड परसन बहुत वधिया इंसान है जिमें लगता सिंप। थैंक यू वीरे इदा ही है वीरा है सिस्टम बहुत घेंट है बंदा है सिंघा वीरा मेरे को शब्द ही नहीं है असं ता ही दोबारा काम कर रहे हैं नहीं तो मोस्टली लोग फिल्म कर देने दूसरी फिल्म तो बोलते भी नहीं एक दूसरे नाल सही होनी फिल्म की है फाइनल हो गए थे बाई होरां फिल्म बिल्कुल उदों ही उदों ही। कहना चाहोगे बाई होरां बारे मेरे को यार शब्द ही नहीं है बहुत घेंट इंसान आर्टिस्ट बहुत वधिया है लोग देखणगे अगे नूं कि हाँ यार सिंघा वीरा इदां भी कम करता है बहुत घेंट है। बहुत बहुत मुबारक थोनू बाई बहुत मुबारक। थैंक यू ब्रदर थैंक यू वेरी मच थैंक यू थैंक यू। साडे नाल मौजूद ने उपमा शर्मा जी बहुत बहुत स्वागत। थैंक यू सो मच सर। तो पहले मैं की तारीफ करा तो डे बिल्ले बिल्ले नाने की तारीफ करा जा किस चीज की सर बस अभी फैबी मर्जी आपकी पहली कि तुन्नू फिल्म दी बहुत बहुत मुबारक के उच्चियां उड़ा रही। थैंक यू सो मच सर। वैसे मैं उच्ची उड़ा रही जिक्र है कि तुसी भी उच्चे उच्चे थां ते आए हो तुसी मैं तां पूछना जी हां मैं तां पूछना जी मुझे लग रहा फील मैं तां ही ठंड ठंड नहीं मान रहे सानू तो नहीं ये अरे कहां अभी तो ठंडी नहीं है अभी तो अंदर एक्साइटमेंट इतनी है कि ठंड फील ही नहीं हो रही महसूस ही नहीं हो रही है मोटी मोटी ठंड तो लग रही है हां मतलब अब
थोड़ी सी आदत है, बॉडी को हैबिट है, बट ऐसा नहीं है, ठंड मुझे भी लगती है, पहाड़ों वालों को भी ठंड लग जाती है, बट अभी मैं एक्साइटेड बहुत हूँ तो माहौल ऐसा बना है कि मुझे ठंडी नहीं लग रही। कितना किरदार रहने वाला उच्चे डारी? वही मैंने जैसे बता रही थी कि इसमें मेरा थोड़ा सा चुलबुला करेक्टर है, द वे आई एम से ही थोड़ा करेक्टर है, तो शायद मे बी इजीली मैं इसको इस करेक्टर को अच्छे से निभा पाऊँगी और मेरे सब मे बी सही आप सबको इम्प्रेस कर पाऊँगी, तो चुलबुला करेक्टर है यहाँ। हंसते वधिया लगने के रोंदे वधिया? मैं दोनों में अच्छी लगती हूँ। हंस के तुझे दिखाता, चलो रोना मैं है नहीं सॉरी रो भी लेती हूँ मैं, मतलब मुझे अच्छा लगता है रोना। मैं गुस्से करना, गुस्सा मेरे लिए बहुत मुश्किल है क्योंकि मैं गुस्सा करती हूँ तो लगता नहीं कि वो मैं गुस्सा कर रही हूँ। एटीट्यूड और गुस्सा मेरे लिए सबसे डिफिकल्ट पार्ट है, मतलब मैं एटीट्यूड हाँ चीज़ है। और ना मुझे गुस्सा ही नहीं आता, आप मतलब जितने जितनी मर्जी कोशिश कर लो, मुझे मार लो पीट लो, मुझे गुस्सा ही नहीं आता, सबसे बड़ी दिक्कत ये है, तो गुस्सा करना मेरे लिए बहुत डिफिकल्ट पार्ट है। अच्छा जितना तो पहली फिल्म है, कितनी एक्साइटमेंट अभी देख सकते हो? लिटरली मतलब ये सब मेरे लिए पहली बार हो रहा है, फॉर द फर्स्ट टाइम, एंड बहुत ही ज़्यादा खुश है, मतलब अंदर से इस टाइम बहुत ही ऐसा लग रहा है कि मेरी जो मेरे ड्रीम्स का फर्स्ट स्टेप मैं चल चुकी हूँ, तो आई फील वेरी ग्लैड, बहुत ही एक्साइटेड हूँ, लिटरली बहुत एक्साइटेड हूँ। हाँ जी, बहुत बहुत मुबारक फिल्म दिया, थैंक यू सो मच, थैंक यू। बिल्कुल जी, इस समय साढ़े नाल मौजूद ने भाई बनिंदर बनी जी, भाई बहुत बहुत स्वागत है। सत श्री अकाल जी सारियां नूं, बहुत वधिया तुसीं दस्सो जी, थोड़ा हर किरदार बा कमाल हुंदा गा, तुसीं इक वक्खरा तुहाडा करैक्टर तलक के आउंदा गा, पर इस बार उच्चियां उडारियां लगन जा रहियां ने, किदां? देखो कोशिश तो होंगी है भी हर फिल्म च कुची उडारी मारीे दर्शकों सामने एक वधिया करैक्टर लेके आईए, तो इस फिल्म का जिवें टाइटल है तो मैं लगता होर भी उडारी उच्ची बजेगी। जिदा कि टाइटल आ ना कि जो शूट आ तकरीबन सारा बाहर ही होना गा, शॉपिंग शूपिंग? शॉपिंग मैं दस्सिया जी, मैं असं बाहर ही करते होंगे, इतने असं खाली बैग लेके जाने, असं बाहर शॉपिंग करा, भर के लेके आने, भर के लेके आना, कई बार ज़्यादा हो जाता फिर उत्थे एक्सट्रा वेट के पैसे भी देने पै जाने। थोड़ा बहुत जी किरदार सू थोड़ा बहुत झलक तुटी कि थोड़ा रिवील नहीं कर सकते, बट ये कि भी एंटरटेन करा, एंटरटेनमेंट के नाल नाल फिल्म मैसेज भी स्ट्रोंग है, ड्रामा भी है, कॉमेडी भी है, इमोशन भी है, सारा कुछ ही है। कहानी तक पूरी पहुँच गई, मतलब कि कहानी मेरे तक पहुँच चुकी है, मैं पढ़ भी ली है, ता ही मैं हाँ की है जी, ता ही मैं फिल्म डन की। प्रोजेक्ट मेरे काफ़ी आ रहे हैं जी, अगे आई थिंक 2022 के ही रिलीज़ हो गए, टैलीविजन है, छले मुंदियाँ, ब्यूटीफुल बिलो, सही होनी एंड फेर मामला गड़बड़ है, तो काफ़ी प्रोजेक्ट्स ने। हाँ जी, उन्होंने फिल्म की थी जी, पता लगे भी उच्ची उड़ानी भी उन्होंने हो जा रही है, सो की एक्साइटमेंट? नहीं एक्साइटमेंट वधिया सी जी, देखो सिंघा एज एन एक्टर तो को एक्टर बहुत वधिया, हुण काफ़ी हुण फिल्म रिलीज़ हुई है बाई की, काफ़ी अच्छा रिस्पोंस मिल रहा, सो काफ़ी बाई ने इंप्रूव भी किया, सो वी आर एक्साइटेड कि असं फिर इकट्ठे काम करिए। थैंक यू वीरे। शुक्रिया जी, थैंक यू। बिल्कुल जिदा कि सन साडे नाल भाई बनिंदर बनी, जिन्हां दी इक फिल्म अनाउंसमेंट हो चुकी है, फिल्म का नाँ है जी उच्चियां उडारियां, कह सकते हैं कि उडारियां लगन गियां यूके दे विच, सो बने रहो साडे नाल मौजूद ने मैडम राज धालीवाल जी, मैं सत श्री अकाल जी। सत श्री अकाल जी, किवें हो? वधिया, सोहणे लग्गे। थैंक यू। वधिया वधिया, सब तो पहले तुहानूं बहुत मुबारक ना उच्चियां उडारियां लगन। थैंक यू सो मच। उडारियां तुसीं यूके च लगा? हाँ बिल्कुल, मैं तो आप बड़ी खुशी हो रही है कि मैं यूके जाना। क्या बात है ना, मतलब सबनों चाह होंगे ना कि फॉरन शूट होंगे, सो कि स्टोरी कि देखो मैं अपने करैक्टर की ही गल दसूँगी, मैं पता लग गया कि मेरा करैक्टर है जो बड़ा चुलबुला जहा करैक्टर है, अपने हसबैंड से भी वो रोब पाँदी आ, मतलब घरद्या भी, मतलब वधिया हैगा करैक्टर, सोहना है। अच्छा मैं ज़्यादा गल नहीं करूँगा, जिदा कि घरद्या रोब पाने, सच्चाई कि मैं ज़्यादा तो नहीं रोह पाँदी घरद्या, थोड़ा ही रोह पाँदी है हाँ थोड़ा मोटा, ज़्यादा नहीं। शाबानी गुजारी लाइन थोड़ा बहुत। थैंक यू सो मच। अरदास करने के थोड़ी उडारियाँ जी बहुत उच्चिया। थैंक यू सो मच। थैंक यू। हाँ हूँ गल कुछ समय साढ़े मौजूद ने मैडम सीमा कौशल जी, मैम सत श्रीकाल जी, मैं ठीक ठाक, बहुत वधिया, फर्स्ट क्लास। जिदा कि अच्छा फिल्म की अनाउंसमेंट हो रही है उच्चिया उडारियाँ, उच्चिया उडारी उच्चिया उडारियां, हूँ फ्लाइट के थ्रू ही जावे, पहले तो उडारियां ला, सब तो पहले तो यही उच्ची उडारी है, बार शूट होने वाली फिल्म है, तो उच्ची उडारी तो भरनी है असी, लेकिन यह है कि होपफुली साड़ी फिल्म भी उच्चिया उडारियां भरे,
ਤੇ ਸੋਹਣੀ ਇਹਦੇ ਵਿੱਚ ਇਮਰਾਨ ਡਾਇਰੈਕਟਰ ਨੇ ਤੇ ਕਾਸਟ ਵੀ ਸਾਰੀ ਬਹੁਤ ਵਧੀਆ। ਮੈਂ ਤਾਂ ਆਪਦੀ ਤਾਰੀਫ ਖੁਦ ਹੀ ਕਰ ਲੂੰਗੀ। ਟਾਈਟਲ ਨਾ ਉੱਚੀ ਉਡਾਰੀ ਮਤਲਬ ਲੱਗਦਾ ਤਾਂ ਹੈਗਾ, ਚਲੋ ਠੀਕ ਹੈ ਵੀ ਰੋਮਾਂਟਿਕ ਜਾਊਗਾ, ਪਰ ਫਿਰ ਵੀ ਜੇ ਤੁਸੀਂ ਜ਼ਿਆਦਾ ਨਾ ਦੱਸੋ, ਸਾਨੂੰ ਥੋੜ੍ਹੀ ਬਹੁਤੀ ਝਲਕ ਦਿਓ ਕਿੱਦਾਂ ਦੀ ਸਟੋਰੀ। ਸਟੋਰੀ ਫਨੀ ਹੈ, ਕੌਮੇਡੀ ਹੈ ਅਤੇ ਇੱਕ ਪਰਿਵਾਰਿਕ ਜਿਹੀ ਸਟੋਰੀ ਹੈ, ਹਲਕਾ ਫੁਲਕਾ ਜਿਹਾ। ਇੱਕ ਮਿੰਟ ਸਤਿੰਦਰ, ਮੈਂ ਜਿੱਦਾਂ ਹੁੰਦਾ ਕਿ ਇੱਕ ਫਨ ਟਾਈਪ ਜਿਹਾ, ਇੱਕ ਫੈਮਿਲੀ ਦੇ ਵਿੱਚ ਹੀ ਸਟੋਰੀ ਹੈ ਅਤੇ ਫੈਮਿਲੀ 'ਚ ਜਿਵੇਂ ਛੋਟੀ ਛੋਟੀਆਂ ਹਰਕਤਾਂ ਜੀਆਂ ਹੈ। ਸਿੰਪਲ ਔਰ ਸੂਦਿੰਗ ਜਿਹੀ ਫਿਲਮ ਹੈ, ਮਤਲਬ ਬਹੁਤ ਐਵੇਂ ਨਹੀਂ ਹੈਗਾ ਵੀ ਜਿੱਦਾਂ ਅਸੀਂ ਸਟੋਰੀ ਸੁਣੀ ਹੈ, ਹਾਲੇ ਤਾਂ ਅਸੀਂ ਕੰਮ ਕਰਨਾ, ਫਿਰ ਸਾਨੂੰ ਇਹ ਹੈ ਕਿ ਸਾਡੇ ਕੰਮ ਕਰਨ ਤੋਂ ਬਾਅਦ ਪਤਾ ਚੱਲਦਾ ਵੀ ਅਸੀਂ ਕੀ ਕੀਤਾ, ਕਿਉਂਕਿ ਕਈ ਵਾਰੀ ਅਸੀਂ ਸਕ੍ਰਿਪਟ ਨੂੰ ਲੈ ਕੇ ਚੱਲਦੇ ਹਾਂ ਅਤੇ ਉਸ ਟਾਈਮ ਉਸ ਉੱਥੇ ਕੁਛ ਹੋਰ ਬੈਟਰ ਹੁੰਦਾ ਹੈ ਕਿ ਦਿਮਾਗ 'ਚ ਨਹੀਂ ਇਹ ਨਹੀਂ ਇਹ ਕਰ ਲਓ, ਇਹ ਨਹੀਂ ਉਹ ਕਰ ਲਓ। ਸੋ ਜਿੱਦਾਂ ਦਾ ਅਸੀਂ ਇੱਕ ਵਨ ਲਾਈਨ ਸਾਨੂੰ ਸੁਣਾਇਆ ਗਿਆ, ਹਾਲੇ ਮਤਲਬ ਅਸੀਂ ਐਕਟ ਨਹੀਂ ਕੀਤਾ ਉਹਦੇ ਬਾਰੇ, ਇੰਨੀ ਡਿਟੇਲਿੰਗ 'ਚ ਮੈਂ ਦੱਸ ਨਹੀਂ ਪਾਊਂਗੀ, ਬਟ ਹਾਂ ਜਿੰਨੀ ਕੁ ਸਾਨੂੰ ਸਟੋਰੀ ਸੁਣਾਈ ਹੈ ਉਹ ਇੱਕ ਫਨ ਜਿਹੀ ਹੈ, ਸਾਰੀ ਫੈਮਿਲੀ ਦੇ ਵਿੱਚ ਫਨ ਟਾਈਪ ਹੈ, ਮਤਲਬ ਅੱਛੀ ਸਟੋਰੀ ਹੈ, ਅੱਛੀ ਸਟਾਰਕਾਸਟ ਹੈ, ਸਿੰਘ ਹੈ, ਨਵਨੀਤ ਹੈ ਅਤੇ ਇਮਰਾਨ ਡਾਇਰੈਕਟ ਕਰ ਰਹੇ ਨੇ ਅਤੇ ਇਹਦੇ ਵਿੱਚ ਅਸੀਂ ਸਾਰੇ ਕਰੈਕਟਰ ਹਾਂ, ਰਿਸ਼ੀ ਮੈਮ ਹੈ, ਪ੍ਰਕਾਸ਼ ਗਾਧੂ ਜੀ ਹੈ, ਰੂਪੀ ਮੈਮ ਹੈ, ਮੈਂ ਹਾਂ, ਰਾਜ ਧਾਲੀਵਾਲ ਹੈ ਅਤੇ ਹਾਲੇ ਮੈਨੂੰ ਇੰਨੀ ਕੁ ਕਾਸਟ ਪਤਾ, ਬਾਕੀ ਹਾਲੇ ਕਾਸਟ ਰੌਣਕਾਂ ਲੱਗਣ ਵਾਲੀਆਂ, ਪੂਰੀਆਂ ਰੌਣਕਾਂ ਲੱਗਣੀਆਂ ਨੇ ਤਾਂ ਫਨ ਹੋਊਗਾ। ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ, ਸੋ ਥੈਂਕ ਯੂ ਮੈਮ। ਤੁਹਾਨੂੰ ਬਾਈ ਰਵਿੰਦਰ ਮੰਡ ਜੀ, ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ, ਬਹੁਤ ਵਧੀਆ, ਬੱਲੇ ਬੱਲੇ ਕਿਰਪਾ, ਸੋਹਣੀ ਲੁੱਕ ਦੇ ਵਿੱਚ। ਥੈਂਕ ਯੂ। ਅੱਜ ਐਕਚੁਲੀ ਜਿੱਥੇ ਪਾਰਟੀ 'ਤੇ ਗਏ ਸੀ ਨਾ, ਉੱਥੇ ਕੁੜੀਆਂ ਵਾਸਤੇ ਸੂਟ ਜ਼ਰੂਰੀ ਸੀ ਅਤੇ ਮੁੰਡਿਆਂ ਵਾਸਤੇ ਆਪਣਾ ਕੁੜਤਾ ਪਜਾਮਾ। ਮੈਂ ਕਹਿੰਦਾ ਤੁਸੀਂ ਪਾਰਟੀ ਜਾਂਦੇ ਕੋਈ ਨਾ ਕੋਈ ਪੰਗਾ ਪੈਂਦਾ ਹੁੰਦਾ, ਕਦੇ ਹਾਂ ਕਦੇ ਨਾ, ਤੁਸੀਂ ਪੰਗਾ ਪਿਆ, ਕੋਈ ਠੀਕ ਠਾਕ ਰਹਿ ਗਈ ਪਾਰਟੀ ਜਾਂ ਕੋਈ? ਹਾਂ ਨਹੀਂ, ਪਾਰਟੀ ਆਪਾਂ ਪੰਗੇ ਤੋਂ ਪਹਿਲਾਂ ਹੀ ਨਿਕਲਿਆ ਹੀ ਦਾ ਹੁੰਦਾ ਟਾਈਮ ਨਾਲ ਹੀ, ਹੈ ਨਾ? ਹਾਂ, ਮੈਨੂੰ ਪਤਾ ਸੀ ਦੂਜੇ ਪਾਸੇ ਵੀ ਪਹੁੰਚਣਾ ਤਾਂ ਕਰਕੇ ਆਪਾਂ ਟਾਈਮ ਨਾਲ ਆ ਗਏ। ਗੱਲ ਕਰੀਏ ਕਿ ਉੱਚੀਆਂ ਉਡਾਰੀਆਂ ਲੱਗਣ ਵਾਲੀਆਂ ਨੇ, ਸੋ ਕਿਵੇਂ ਦਾ ਫੀਲ ਹੋ ਰਿਹਾ, ਮਤਲਬ ਕਿਵੇਂ ਦਾ? ਇਹ UK ਜਾ ਕੇ ਲੱਗਣੀਆਂ, ਠੰਡ ਦੇ ਵਿੱਚ ਉੱਚੀਆਂ ਉਡਾਰੀਆਂ, ਹੈ ਨਾ? ਹਾਂ, ਵਧੀਆ। ਬਾਕੀ ਵੀਰੇ ਇਹ ਹੁੰਦਾ ਵੀ ਇੱਦਾਂ ਦੇ ਦੌਰ ਦੇ ਵਿੱਚ, ਇੱਦਾਂ ਦੇ ਮਾਹੌਲ ਦੇ ਵਿੱਚ ਕੰਮ ਤੁਹਾਡੇ ਕੋਲ ਹੈਗਾ, ਤੁਸੀਂ ਬੀਜ਼ੀ ਹੋ, ਹੈ ਨਾ, ਘਰੋਂ ਨਿਕਲਦੇ ਹੋ, ਤਿਆਰ ਵਿਆਰ ਹੋ ਕੇ ਜਾਂਦੇ ਹੋ, ਇਹ ਤੋਂ ਵੱਡੀ ਪ੍ਰਾਪਤੀ ਕੀ ਆ? ਨਹੀਂ ਵਿਚਾਰੇ ਕਿੰਨੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਵਿਚਾਰੇ ਕਿੰਨੇ ਜ਼ਿਆਦਾ, ਹੈ ਨਾ, ਬੇਰੁਜ਼ਗਾਰ ਵਿਚਾਰੇ ਜਿਹਨਾਂ ਕੋਲ ਕੰਮ ਹੈ ਨਹੀਂ। ਸਭ ਲਈ ਦੁਆ ਕਰਦੇ ਹਾਂ ਵੀ ਸਾਰਿਆਂ ਕੋਲ ਹੋਵੇ, ਕਿਉਂਕਿ ਫਿਲਮਾਂ ਤੋਂ ਬਾਅਦ ਫਿਲਮਾਂ ਦੇ ਵਿੱਚ ਕੁਛ ਕੁ ਬੰਦੇ ਸੀਗੇ ਜਿਹਨਾਂ ਕੋਲ ਕੰਮ ਸੀ, ਆ ਵੈਬ ਸੀਰੀਜ਼ ਦਾ ਟਾਈਮ ਹੁਣ ਸ਼ੁਰੂ ਹੋਇਆ, ਇਹਦੇ ਨਾਲ ਨਾ ਬਹੁਤ ਨਵੇਂ ਥੀਏਟਰ ਵਾਲੇ ਮੁੰਡੇ ਕੁੜੀਆਂ ਵਿਚਾਰੇ ਜਿਹਨਾਂ ਕੋਲ ਕੰਮ ਆਇਆ, ਉਹ ਬਹੁਤ ਵੱਡੀ ਖੁਸ਼ੀ ਹੈ ਅਤੇ ਸਾਰੇ ਬਿਜ਼ੀ ਰਹਿਣ। ਹਾਂਜੀ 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 ਬਾਈ, ਸਿੰਘੇ ਬਾਈ ਉਹਨਾਂ ਨਾਲ ਅੱਜ ਦਿਨੇ ਵੀ ਉਹਨਾਂ ਨਾਲ ਅਸੀਂ ਪਾਰਟੀ ਦੇ ਵਿੱਚ, ਹੁਣ ਫਿਰ ਉਹਨਾਂ ਦੇ ਨਾਲ ਹੀ ਹਾਂ। ਇਮਰਾਨ ਸ਼ੇਖ ਜਿਨ੍ਹਾਂ ਨੇ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ ਉੱਚੀਆਂ ਉਡਾਰੀਆਂ ਨੂੰ, ਬਾਈ ਜੀ ਬਹੁਤ ਬਹੁਤ ਸਵਾਗਤ ਆ। ਥੈਂਕ ਯੂ ਸੋ ਮਚ ਜੀ, ਪੰਜਾਬ ਦਾ ਵੀ ਤੁਹਾਡਾ ਵੀ ਥੈਂਕ ਯੂ ਸੋ ਮਚ। ਵਧੀਆ, ਮੈਨੂੰ ਨਾ ਬੜੀ ਖੁਸ਼ੀ ਹੋਈ ਇਹਨਾਂ ਨਾਲ ਗੱਲਬਾਤ ਕਰਕੇ, ਕਿਉਂਕਿ ਅਸੀਂ ਕੋਈ ਸ਼ਹਿਰ ਤੋਂ ਆ, ਮਲੇਰਕੋਟਲੇ। ਥੈਂਕ ਯੂ ਵੀਰੇ, ਮੈਨੂੰ ਬੜਾ ਚੰਗਾ ਲੱਗਿਆ ਸੁਣ ਕੇ ਕਿ ਤੁਸੀਂ ਉੱਥੋਂ। ਮਲੇਰਕੋਟਲੇ ਦੇ ਬਈ ਕਲਾਕਾਰ ਨੇ ਨਾ, ਮਤਲਬ ਖੁਸ਼ੀ ਹੁੰਦੀ ਹੈ ਜਦੋਂ ਮਿਲਦਾ ਵੀ ਬੰਦਾ। ਕਲਾਕਾਰ ਸਾਰੇ ਕਿਤੇ ਨੇ, ਪੰਜਾਬ ਮਸ਼ਹੂਰ ਹੈ ਕਿ ਕਲਾਕਾਰ 'ਚ ਅੰਮ੍ਰਿਤਸਰ ਵੀ ਹੈ, ਲੁਧਿਆਣਾ ਵੀ ਹੈ, ਸਾਹਿਲ ਲੁਧਿਆਣਵੀ ਸਾਹਿਬ ਹੋਏ ਨੇ ਸਾਡੇ ਮਲੇਰਕੋਟਲੇ ਤੋਂ ਆਪਣੇ, ਹੁਣ ਕਹਿ ਦਿੰਦੇ ਹਾਂ ਤੁਸੀਂ ਉੱਥੇ ਹੋ, ਬੜੇ ਅੱਛੇ ਅੱਛੇ ਕਲਾਕਾਰ ਨਿਕਲੇ ਨੇ ਅਤੇ ਅਸੀਂ ਵੀ ਉਹੀ ਸੋਚ ਕੇ ਉਹਨਾਂ ਨੂੰ ਦੇਖ ਕੇ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਵੀ ਨਿਕਲੀਏ। ਗੱਲ ਕਰੀਏ ਤਾਂ ਨਾਡੂ ਖਾਂ ਦੀ, ਮਤਲਬ ਆਪਣੀ ਸ਼ਹਿਰ ਦੀ ਫਿਲਮ ਸੀ, ਪ੍ਰੋਡਿਊਸਰ ਵੀ ਸ਼ਹਿਰ ਦੀ ਸੀ ਆਪਣੇ, ਤੁਸੀਂ ਡਾਇਰੈਕਟ ਵੀ ਸ਼ਹਿਰ ਦਾ ਕੀਤਾ ਸੀਗਾ, ਸੋ ਹੁਣ ਉੱਚੀਆਂ ਉਡਾਰੀਆਂ, ਤੁਸੀਂ ਜਿੱਦਾਂ ਕਰਕੇ ਪੂਰੀ ਕਾਸਟ ਨੂੰ ਉਡਾਰੀਆਂ ਲਗਾਉਣ ਜਾ ਰਹੇ ਹੋ, ਕਿੱਦਾਂ? ਬੜਾ ਪੋਜ਼ਿਟਿਵ ਜਿਹਾ ਮੈਨੂੰ ਟਾਈਟਲ ਲੱਗਿਆ ਸੀ, ਪਹਿਲਾਂ ਵੀ ਟਾਈਟਲ ਮੈਂ ਹੀ ਰੱਖਿਆ ਸੀ ਨਾਡੂ ਖਾਂ, ਅਤੇ ਸਾਰੇ ਉੱਚਾ ਉੱਡਣਾ ਚਾਹੁੰਦੇ ਨੇ, ਰੱਬ ਕੋਲੋਂ ਉਮੀਦ ਰੱਖਦੇ ਹਾਂ ਕਿ ਅਸੀਂ ਇਸ ਫਿਲਮ ਦੇ ਨਾਲ ਉੱਚਾ ਉੱਡੀਏ, ਉਮੀਦ ਹੀ ਹੁੰਦੀ ਆ, ਉਮੀਦ 'ਤੇ ਦੁਨੀਆ ਕਾਇਮ ਹੈ, ਉਹਦੀ ਨਜ਼ਰ ਸਿੱਧੀ ਹੋਈ ਤਾਂ ਜ਼ਰੂਰ ਉਡਾਂਗੇ। ਜ਼ਿਆਦਾ ਜੇ ਰਿਵੀਲ ਨਾ ਕਰੀਏ ਤਾਂ ਮਤਲਬ ਕਹਾਣੀ ਦੀ ਗੱਲ ਕਰੀਏ ਤਾਂ ਕਿੱਦਾਂ ਦੀ ਰਹਿਣ ਵਾਲੀ ਆ, ਥੋੜ੍ਹਾ ਬਹੁਤਾ ਹਿੰਟ ਦੇ ਸਾਨੂੰ? ਆਈ ਐਮ ਸੋਰੀ ਬ੍ਰਦਰ, ਹਾਲੇ ਤਾਂ ਸਿਰਫ ਪੋਸਟਰ ਹੀ ਲਾਂਚ ਹੈ, ਕਹਾਣੀ ਬਾਰੇ ਤਾਂ ਸੀਰੀਅਸਲੀ ਤੁਸੀਂ ਆਰਟਿਸਟਾਂ ਨੂੰ ਪੁੱਛੋਗੇ, ਕਿਸੇ ਨੂੰ ਨਰੇਸ਼ਨ ਵੀ ਦਿੱਤੀ ਇਸ ਵਾਰ। ਹਾਂਜੀ ਹਾਂਜੀ, ਸ਼ੂਟ ਜਿਹੜਾ ਹੈ ਕਦੋਂ ਸਟਾਰਟ ਹੋਣਾ? ਇਹ ਜੈਨ ਫਸਟ ਵੀਕ ਹੋ ਜਾਊਗਾ। ਡੇਟ ਮਤਲਬ ਆਪਾਂ ਜਦੋਂ ਪੋਸਟ ਪ੍ਰੋਡਕਸ਼ਨ ਖਤਮ ਹੋ ਗਈ ਉਸ ਤੋਂ ਬਾਅਦ ਅਸੀਂ ਡਿਸਾਈਡ ਕਰਾਂਗੇ ਕਦੋਂ ਕਰਨੀ ਹੈ। Yes.
ਨੈਗੇਟਿਵਿਟੀ ਨਹੀਂ ਮੈਂ ਦੇਖੀ ਅਤੇ ਮੈਨੂੰ ਉਹ ਚੀਜ਼ ਵਧੀਆ ਲੱਗਦੀ ਉਹ ਚੰਗੀ
ਜਾਂਦੀ ਆ ਜਿਸ ਬੰਦੇ ਨਾਲ ਅਸੀਂ ਰਹਿੰਦੇ ਹਾਂ ਕੰਮ ਕਰਦੇ ਹਾਂ ਅਤੇ ਉਹ ਕਿਸੇ ਬਾਰੇ ਚਾਹੇ ਬੁਰਾ ਹੋਵੇ ਬੰਦਾ ਚਾਹੇ ਨਾ ਹੋਵੇ ਪਰ ਉਹਦੀ ਪਿੱਠ 'ਤੇ ਕਦੇ ਮੂੰਹ 'ਤੇ ਬੁਰਾਈ ਨਹੀਂ ਕੀਤੀ ਉਹਨਾਂ ਅਤੇ ਮੈਨੂੰ ਕਲਾਮ ਭਾਜੀ ਖਾਸ ਛੋਟੀ ਭਾਜੀ ਅਤੇ ਕੋਪਰ ਭਾਜੀ ਆਪਣਾ ਅਤੇ ਇਮਰਾਨ ਵੀਰਾ ਅਤੇ ਮੇਰੇ ਨਾਲ ਇਹ ਭਰਾ ਮੇਰੇ ਖਾਸ ਲੱਗਦੇ ਹਨ ਅਤੇ ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਕੋਈ ਬੰਦਾ ਕਿਸੇ ਦੇ ਨੈਗੇਟਿਵਿਟੀ ਕਰਦਾ ਔਰ ਨਹੀਂ ਕਰਦਾ ਅਤੇ ਮੈਂ ਥੈਂਕ ਯੂ ਫੋਰ ਦਿਸ ਬਿਊਟੀਫੁਲ ਪ੍ਰੋਗਰਾਮ ਥੈਂਕ ਯੂ ਭਾਜੀ ਤੁਸੀਂ ਕੁਛ ਬਹੁਤ ਸ਼ਬਦ ਕਹੋ। ਥੈਂਕ ਯੂ ਜਸਵੰਤ ਵੀਰੇ, ਅਸੀਂ ਕਲੋਜ਼ ਹੋ
माता जी साडे दादी जी मैडम निर्मल ऋषि मौजूद ने माता जी मत्था टेक जी ओने रो कितना सेता ठीक ठाक ने बढ़िया हां जी सर ਤੁਸੀਂ ਕਹਿੰਦੇ ਸੀ ਗੁੱਡ ਡੇ ਪਾਏ ਨੇ ਠੀਕ ਨੇ ਸਹੀ ਹਾਂ ਵਧੀਆ ਅਸੀਂ ਸਾਡੀ ਨਾ ਇਹੀ ਦੁਆ ਕਰਦੇ ਹੁੰਦੇ ਕਿ ਅਸੀਂ ਕਿ ਤੁਹਾਡਾ ਅਸੀਰਵਾਦ ਬਣ ਰਹਿੰਦਾ ਹਮੇਸ਼ਾ ਪੰਜਾਬੀ ਫਿਲਮਾਂ ਤੇ ਸੋ ਨਿਤ ਸਵੇਰੇ ਉੱਠ ਕੇ ਅਰਦਾਸ ਕਰਦੇ ਹਾਂ ਕਿ ਤੁਸੀਂ ਜੁਗ ਜੁਗ ਜੀਵੋ ਮੈਂ ਤੁਹਾਡੇ ਅਰਦਾਸਾਂ ਨਾਲ ਹੀ ਮੈਂ ਹੁਣ ਤੱਕ ਤੁਰੀ ਫਿਰਦੀ ਹਾਂ ਨਹੀਂ ਤਾਂ ਮੇਰੇ ਵਰਗੇ ਬੰਦੇ ਤਾਂ ਹੁਣ ਨੂੰ ਕਦੋਂ ਦੇ ਗਾਇਕ ਬਾਚੇ ਹੁੰਦੇ ਮਾਤਾ ਜੀ ਤੁਹਾਡੀ ਬੜੀ ਦੇਣ ਹੈ ਨਾ ਸਾਡੇ ਅੱਛਾ ਨਾ ਤੁਹਾਡੇ ਇੱਕ ਡਾਇਲੋਗ ਜਿਹਾ ਤੁਸੀਂ ਬੜਾ ਚੁਲਬੁਲਾ ਬੋਲਿਆ ਸੀ ਕਿ ਸਿੰਘਾ ਬੋਲਦਾ ਵੀਰੇ ਹਾਂ ਸਿੰਘਾ ਬੋਲਦਾ ਵੀਰੇ ਫਿਰ ਤੁਸੀਂ ਫਿਲਮ 'ਚ ਜਿੱਦਾਂ ਉੱਚੀ ਅਡਾਰੀਆਂ ਸਿੰਘ ਉਹਦੇ ਨਾਲ ਕੰਮ ਕਰ ਰਹੇ ਹੋਗੇ ਕਿੱਦਾਂ ਕਿੱਦਾਂ ਦੀ ਕਹਾਣੀ ਹੋਏਗੀ ਹਾਲੇ ਪੁੱਛ ਰਹੇ ਅੱਛਾ ਅੱਛੀ ਹੋਵੇਗੀ ਕਿਉਂਕਿ ਇਹਦਾ ਕੈਪਸ਼ਨ ਹੈ ਨਾ ਜਿਹੜੇ ਉੱਚੀਆਂ ਉਡਾਰੀਆਂ ਇਹ ਨਾਂ ਮੈਨੂੰ ਬਹੁਤ ਅੱਛਾ ਲੱਗਿਆ ਬਹੁਤ ਹੀ ਅੱਛਾ ਨਾਂ ਲੱਗਿਆ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਪਰ ਅੱਛੀ ਫਿਲਮ ਬਣੂਗੀ ਅੱਛੀ ਹੋਈ ਕਾਸਟ ਸਾਰੀ ਬਹੁਤ ਅੱਛੀ ਹੈ ਸਾਰੇ ਜਿੰਨੇ ਵੀ ਕਾਸਟ ਦੇ ਮੈਂਬਰ ਮੈਂ ਦੇਖ ਰਹੀ ਹਾਂ ਨਾ ਸਾਰੇ ਬਹੁਤ ਅੱਛੇ ਹੈ ਮਤਲਬ ਜਿੱਦਾਂ ਤੁਹਾਡਾ ਜਿਹੜਾ ਸਫ਼ਰ ਆ ਪੰਜਾਬੀ ਫਿਲਮਾਂ ਨੂੰ ਲੈ ਕੇ ਬੜਾ ਲੰਮਾ ਹੋ ਗਿਆ ਹਾਲੇ ਵੀ ਜਿੱਦਾਂ ਸ਼ੁਰੂ ਤੋਂ ਸੀ ਮੂਵਮੈਂਟ ਹਾਲੇ ਵੀ ਉਹੀ ਮੂਵਮੈਂਟ ਹੁੰਦੀ ਆ ਲੈ ਕੇ ਕੰਮ ਨਹੀਂ ਨਹੀਂ ਬਹੁਤ ਚੇਂਜ ਹੈ ਬਹੁਤ ਚੇਂਜ ਹੈ ਮਤਲਬ ਪਹਿਲਾਂ ਗੱਲ ਇਹ ਹੈ ਕਿ ਜਿਸ ਵਕਤ ਉਹ ਫਿਲਮਾਂ ਬਣਦੀਆਂ ਸੀ ਉਦੋਂ ਉਹੀ ਜਿਹਾ ਮਾਹੌਲ ਸੀ ਲੋਕ ਉਹੀ ਜਿਹੇ ਪਸੰਦ ਕਰਦੇ ਸੀ ਹੌਲੀ ਹੌਲੀ ਵਕਤ ਬਦਲਦਾ ਗਿਆ ਫਿਲਮਾਂ ਦਾ ਮਤਲਬ ਹਿਸਾਬ ਤਾਂ ਬਦਲਦਾ ਗਿਆ ਉਵੇਂ ਜੇਕਰ ਲੋਕ ਬਦਲਦੇ ਗਏ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਬੁੜੇ ਖਰਾਬ ਸੀ ਅਤੇ ਅਸੀਂ ਚੰਗੇ ਹਾਂ ਬੁੜਿਆਂ ਵੇਲੇ ਉਸ ਵੇਲੇ ਉਹ ਚੀਜ਼ਾਂ ਉਦੋਂ ਅੱਛੀਆਂ ਲੱਗਦੀਆਂ ਸੀ ਹੌਲੀ ਹੌਲੀ ਜੋ ਜੋ ਮਾਹੌਲ ਦੇ ਚੀਜ਼ਾਂ ਆਉਂਦੀਆਂ ਨੇ ਵਕਤ ਬਦਲਦਾ ਗਿਆ ਉਵੇਂ ਜੇਕਰ ਚੀਜ਼ਾਂ ਬਦਲ ਗਈਆਂ ਉਦੋਂ ਵੀ ਅੱਛਾ ਚੀਜ਼ ਹੁਣ ਵੀ ਅੱਛਾ ਮੈਨੂੰ ਲੱਗਦਾ ਵੀ ਉਦੋਂ ਤੁਹਾਡੇ ਵੇਲੇ ਬਹੁਤ ਜ਼ਿਆਦਾ ਕੰਮ ਔਖਾ ਹੋਣਾ ਉਦੋਂ ਨਾ ਕੋਈ ਵੈਂਟੀਮੈਨ ਹੁੰਦੀ ਸੀਗੀ ਨਾ ਕੋਈ ਹੋਰ ਕਿ ਉਸ ਵੇਲੇ ਸਾਨੂੰ ਪਤਾ ਹੀ ਨਹੀਂ ਸੀ ਔਖਾ ਸੌਖਾ ਕੀ ਹੈ ਉਸ ਵੇਲੇ ਜਿਹੇ ਜਿਹੇ ਕੰਮ ਕਰਦੇ ਸੀ ਕਿਉਂਕਿ ਦਿਮਾਗ 'ਤੇ ਹੈ ਹੀ ਨਹੀਂ ਸੀ ਕਿ ਵੈਂਟੀਮੈਨਾਂ ਵੀ ਹੁੰਦੀਆਂ ਅਸੀਂ ਉਦੋਂ ਵੀ ਵਧੀਆ ਕੰਮ ਕਰ ਲੈਂਦੇ ਸੀਗੇ ਮੈਨੂੰ ਦੱਸਿਆ ਨਾ ਵੀ ਵਕਤ ਉਹ ਜਿਹੇ ਜਿਹਾ ਉਦੋਂ ਵਕਤ ਸੀ ਉਦੋਂ ਵੀ ਅਸੀਂ ਇਹ ਸ਼ਾਇਦ ਇਸ ਤੋਂ ਵੀ ਜ਼ਿਆਦਾ ਇੰਜੋਏ ਕੀਤਾ ਹੋਵੇ ਉਦੋਂ ਆਪਣੇ ਪੰਨਾਂ ਜਵਾਰ ਉਹਦਾ ਜਿਵੇਂ ਸਾਰੇ ਕਲਾਕਾਰ ਇਕੱਠੇ ਬਹਿੰਦੇ ਇਕੱਠੇ ਉਹਦੇ ਇਕੱਠੀ ਚਾਹ ਇਕੱਠੇ ਖਾਣਾ ਇਕੱਠੇ ਚਾਹ ਪੀਣਾ ਇਕੱਠੇ ਰਹਿਣਾ ਉਹ ਗੱਲ ਵੱਖਰੀ ਕਿਸਮ ਦੀ ਸੀ ਪਰ ਅੱਛੀ ਸੀ ਮਤਲਬ ਜਿੱਦਾਂ ਹੁਣ ਹਰ ਕਲਾਕਾਰ ਆਪਣੀ ਆਪਣੀ ਵੈਂਟੀ 'ਚ ਬਹਿੰਦਾ ਗਾ ਕੋਈ ਸਲਾਹ ਮਸ਼ਵਰਾ ਹੀ ਨਹੀਂ ਹੁੰਦਾ ਹੋਣਾ ਉਹ ਇੱਕ ਚੀਜ਼ ਨਹੀਂ ਇਸ ਤਰ੍ਹਾਂ ਕਰਦੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਆ ਹੁਣ ਮਤਲਬ ਥੋੜ੍ਹਾ ਹੋਰ ਓਪਨ ਹੋ ਗਏ ਆ ਬੱਚੇ ਸਾਰੇ ਇੱਕ ਦੂਸਰੇ ਨਾਲ ਗੱਲ ਕਰਦੇ ਆ ਇੱਕ ਦੂਸਰੇ ਦੀ ਵੈਂਟੀ 'ਚ ਜਾ ਕੇ ਬਹਿੰਦੇ ਆ ਗੱਲਾਂ ਬਾਤਾਂ ਕਰਦੇ ਆ ਇਹ ਨਹੀਂ ਵੀ ਅੱਡ ਹੋ ਕੇ ਬੈਠੇ ਕਲਾਕਾਰਾਂ ਦੀ ਮੈਂ ਗੱਲ ਕਰ ਰਹੀ ਹਾਂ ਸਾਰੇ ਇੱਕ ਦੂਜੇ ਨਾਲ ਮਿਲ ਕੇ ਮਤਲਬ ਗੱਲ ਕਰੀਏ ਮੈਂ ਕਹਾਣੀ ਨੂੰ ਲੈ ਕੇ ਤੁਸੀਂ ਅੱਜ ਵੀ ਉਹੀ ਚੀਜ਼ ਉਹ ਕਰਦੇ ਹੋ ਪੜ੍ਹਦੇ ਹੋ ਵੀ ਨਹੀਂ ਕਹਾਣੀ ਇੱਦਾਂ ਦੀ ਹੋਣੀ ਚਾਹੀਦੀ ਆ ਜਾਂ ਕਹਾਣੀ ਇੱਦਾਂ ਦੀ ਹੋਣੀ ਚਾਹੀਦੀ ਆ ਉਹ ਚੀਜ਼ ਨੂੰ ਤੁਸੀਂ ਕਈ ਵਾਰ ਐਂ ਹੁੰਦਾ ਵੀ ਚਲੋ ਕਹਾਣੀ ਅੱਛੀ ਹੋਣੀ ਚਾਹੀਦੀ ਹੈ ਜਿਹੜੀ ਸਮਾਜਿਕ ਹੋਵੇ ਜਿਹੜੇ ਆਪਣੇ ਜਿਹਦੇ ਨਾਲ ਕੁਛ ਕਿਸੇ 'ਤੇ ਕੋਈ 100 ਵਜੇ ਤੋਂ ਇੱਕ ਬੰਦੇ 'ਤੇ ਅਸਰ ਪਵੇ ਕੋਈ ਇਹੋ ਜਿਹਾ ਡਾਇਲੋਗ ਕੋਈ ਇਹੋ ਜਿਹੀ ਗੱਲ ਹੋਣੀ ਚਾਹੀਦੀ ਹੈ ਵੀ ਮਤਲਬ ਹੁਣ ਬਣਨੀ ਹੈ ਰਾਈਟਰ ਬਹੁਤ ਅੱਛੇ ਹੈ ਡਾਇਰੈਕਟਰ ਬਹੁਤ ਅੱਛੇ ਹੈ ਅਤੇ ਪ੍ਰੋਡਿਊਸਰ ਵੀ ਖੁੱਲ੍ਹ ਕੇ ਪੈਸਾ ਖਰਚ ਰਹੇ ਨੇ ਅਤੇ ਮਤਲਬ ਅੱਛਾ ਲੱਗਦਾ
पर हुण कहानियां दा है वक्त सोहणी कहानियां बनदी। मतलब मैं लास्ट सवाल पूछूंगा, मैं थोड़ा डर भी लगता मेरा सवाल पता नहीं सही होगा पता नहीं गलत होगा, है हाले थोड़े मन चुकी तमन्ना मतलब इदा की कहानी करनी चाहते हो, मतलब आ कहानी इदा की बने मैं इदा का करना चाहनी? नहीं मैं बहुत फर्क रोल किए हैं, हूँ मैंने तीन चार ऑफर आई हैं जिड़ियाँ डिफरेंट है, वो मैं करके मैं बहुत अच्छा लगूंगा, सुकून मिल जूगा वो चीज़ें करके भी आ चीज़। चलो जिन्हें तक रहने कोई डिफरेंट चीज़ कर लेंगे तो अच्छा लगेगा। बहुत धन्यवाद थोड़ा समा देने लिए, आशीर्वाद थोड़ा हमेशा ही पंजाबी साढ़े सभ्याचार से बने रहे। इस समय साढ़े मौजूद ने बहुत ही खूबसूरत मुटियार नवनीत कौर ढिल्लों जी, मैम सत श्रीकाल जी, कितना की हाल चाल? बिल्कुल ठीक ठाक, बहुत सोहने लग, थैंक यू सो मच। भुलेख लग जिंदा सोने की बैठ लगे सोने की बेल्ट होपफुली सून ये भी फैशन डेफिनेटली शुरू हो जाएगा, ला लेंगे वो भी ला सकते ना थोड़ी उडारियाँ उच्ची लगने वाली, बिल्कुल फिर सोने की बेल्ट थले खिंच लेना ना वेट ज़्यादा होंदा था। मतलब कि मतलब उच्चिया उडारियाँ है ना, एक थले लाइन लिखी हुई है कि थोड़े ना जो काम भी होंगे वह अन्ने वाह होंगे कि काम होंगे चंगा होंगे माड़ा होंगे चंगा ही होंगे जी, पोस्टर थले लाइन लिखी हुई है वह काम सारे चंगे ही होंगे चंगे होने वाले, बिल्कुल बिल्कुल चंगे होने वाले। बड़ी फिल्म की जिदा कि अंबरसरिया की है ना, तो हाई एंड यारियाँ की, सो इस फिल्म के किदा का तुहाडा किरदार? मैं किरदार बारे हजे ज़्यादा रिवील नहीं कर सकती, मेरे कैरेक्टर का नाम माही है ये मैं दस सकती हाँ, एंड बहुत ही सोहना कैरेक्टर है, बॉर्न एंड ब्रॉटअप अब्रॉड पंजाबी कुड़ी है, एंड सिंपल अच्छी प्यारी जी स्टोरी है, एंड ओना ही हजे मैं दस सकती हाँ। ਤੁਹਾਡਾ ਜੋ ਕਰੈਕਟਰ ਕੀਤਾ ਚਾਹੇ ਅੰਬਰਸਰੀਆ ਦੀ ਗੱਲ ਹੋਵੇ ਹਾਈ ਐਂਡ ਜਾਰੀਆਂ ਦੀ ਗੱਲ ਹੋਵੇ, ਤੁਹਾਡਾ ਜਿਹੜਾ ਗੁੱਸੇ ਵਾਲਾ ਕਰੈਕਟਰ ਆ ਉਹ ਮੈਨੂੰ ਲੱਗਦਾ ਬਹੁਤ ਜ਼ਿਆਦਾ ਤੁਹਾਨੂੰ ਸ਼ੂਟ ਕਰਦਾ ਸੱਚੀ ਗੁੱਸਾ ਕਿੱਦਾਂ ਗੁੱਸੇ ਵਾਲਾ ਕੈਰੈਕਟਰ ਹਾਈ ਐਂਡ ਜਾਰੀਆਂ 'ਚ ਤਾਂ ਗੁੱਸੇ ਵਾਲਾ ਕੈਰੈਕਟਰ ਜਿਹੜਾ ਮਤਲਬ ਤੁਹਾਡਾ ਜਿੱਦਾਂ ਵੀ ਤੁਹਾਡਾ ਕਰੈਕਟਰ ਹੁੰਦਾ ਆਈ ਥਿੰਕ ਪੰਜਾਬੀ ਨਾ ਉਹ ਗੁੱਸਾ ਨਹੀਂ ਥੋੜ੍ਹਾ ਜਿਹਾ ਨਖਰਾ ਹੁੰਦਾ ਨਖਰਾ ਹੁੰਦਾ ਗੁੱਸਾ ਨਹੀਂ ਹੁੰਦਾ ਉਹ ਕੁੜੀਆਂ ਜਾ ਉੱਦਾਂ ਹੀ ਹੁੰਦਾ ਹੀ ਨੈਚੁਰਲੀ ਹੁੰਦਾ ਸੋ ਕੈਰੈਕਟਰ ਸੂਟ ਕਰਦਾ ਉਹਦਾ ਤੁਸੀਂ ਦੱਸੋਗੇ ਕਿੰਨਾ ਕੁ ਸੂਟ ਕਰਦਾ ਸੋ ਮੈਨੂੰ ਲੱਗਿਆ ਜਦੋਂ ਮੈਂ ਵੀ ਬਾ ਕਮਾਲ ਨਾ ਤੁਹਾਡਾ ਕੁਛ ਵੱਖਰਾ ਕੀਤਾ ਥੈਂਕ ਯੂ ਸੋ ਮਚ ਥੈਂਕ ਯੂ ਤੁਸੀਂ ਜਿੱਦਾਂ ਕਿ ਤੇਲਗੂ ਫਿਲਮਾਂ ਵੀ ਕੀਤੀਆਂ ਨੇ ਹਿੰਦੀ ਵੀ ਕੀਤੀਆਂ ਸੋ ਕੋਈ ਡਾਇਲੋਗ ਤੁਸੀਂ ਬੋਲਦੇ ਤੇਲਗੂ ਦੇ ਵਿੱਚ ਕੋਈ ਮੈਂ ਜਿਹੜੀ ਤੇਲਗੂ ਫਿਲਮ ਕੀਤੀ ਐਕਚੁਅਲੀ ਅਸੀਂ ਉਹ ਹਿੰਦੀ 'ਚ ਸ਼ੂਟ ਕੀਤੀ ਸੀ ਸੋ ਉਹਨੂੰ ਬਾਅਦ 'ਚ ਉਹਨਾਂ ਨੇ ਡੱਬ ਕੀਤਾ ਤੇਲਗੂ 'ਚ ਬਟ ਮੈਨੂੰ ਤੇਲਗੂ ਉੱਦਾਂ ਐਜ਼ ਅ ਲੈਂਗੁਏਜ ਨਹੀਂ ਆਉਂਦੀ ਮੈਂ ਹਾਲੇ ਐਂ ਕਹਿੰਦਾ ਕਿਸੇ ਵੀ ਜੇ ਕੁਛ ਬੋਲੋਗੇ ਤਾਂ ਸਾਨੂੰ ਸਮਝ ਆ ਜਾਏ ਕਿਤੇ ਗਾਲਾਂ ਗੋਲੀ ਕੱਢ ਹਿੰਦੀ 'ਚ ਬੁਲਵਾਉਣਾ ਤਾਂ ਮੈਂ ਹਿੰਦੀ ਤੋਂ ਬੋਲ ਹੀ ਸਕਦੇ ਹਾਂ ਹਿੰਦੀ ਇਨਫੈਕਟ ਹਿੰਦੀ 'ਚ ਪੰਜਾਬੀ ਇੰਡਸਟਰੀ ਆ ਕੇ ਹੀ ਹੈ ਪੰਜਾਬੀ 'ਚ ਗੱਲ ਕਰਨ ਦਾ ਮਜ਼ਾ ਆਉਂਦਾ ਅਦਰਵਾਈਜ਼ ਅਸੀਂ ਕਦੇ ਬੋਂਬੇ ਹਿੰਦੀ ਇੰਡਸਟਰੀ 'ਚ ਵੀ ਕਿਸੇ ਨੂੰ ਮਿਲਦੇ ਹਾਂ ਪੰਜਾਬੀ ਲੋਕਾਂ ਨੂੰ ਬਹੁਤ ਮਜ਼ਾ ਆਉਂਦਾ ਮਿਲ ਕੇ ਪੰਜਾਬੀ 'ਚ ਗੱਲ ਕਰਕੇ ਸੋ ਫਿਲਮਾਂ ਤੁਹਾਡੀਆਂ ਜਿੱਦਾਂ ਕਿ ਗੋਲ ਗੱਪੇ ਹੈ ਨਾ ਅਤੇ ਯਮਲਾ ਬੜੀਆਂ ਫਿਲਮਾਂ ਆ ਰਹੀਆਂ ਨੇ ਸੋ ਕੀ ਪਲਾਨ ਹੈ ਪਲੈਨ ਇਜ਼ ਇੱਕ ਇੱਕ ਕਰਕੇ ਫਿਲਮਾਂ ਰਿਲੀਜ਼ ਹੋਣਗੀਆਂ ਹੁਣ ਪੋਸਟ ਕੋਵਿਡ ਹੋਪਫੁਲੀ ਜਲਦੀ ਹੋਣਗੀਆਂ ਜਦੋਂ ਸਾਡੇ ਕੋਲ ਰਿਲੀਜ਼ ਡੇਟ ਹੋਏਗੀ ਤੁਹਾਨੂੰ ਪਤਾ ਲੱਗੇਗੀ ਬਟ ਚਾਰ ਫਿਲਮਾਂ ਨੇ ਹਜੇ ਰਿਲੀਜ਼ 'ਤੇ ਸੋ ਹੋਪਫੁਲੀ ਜਲਦੀ ਹੋਣਗੀਆਂ ਸਿੰਘੇ ਹੋਰਾਂ ਨਾਲ ਕੰਮ ਕਰਨ ਦਾ ਕਿੱਦਾਂ ਤੁਹਾਡਾ ਪਹਿਲੀ ਫਿਲਮ ਹੈ ਮੇਰੀ ਸਿੰਘਾਂ ਨਾਲ ਐਂਡ ਬਹੁਤ ਚੰਗਾ ਲੱਗ ਰਿਹਾ ਅਸੀਂ ਇਨਫੈਕਟ ਅੱਜ ਹੀ ਮਿਲੇ ਹਾਂ ਪਹਿਲੀ ਵਾਰੀ ਪਹਿਲਾਂ ਤੁਹਾਡੀ ਕਦੇ ਮੁਲਾਕਾਤ ਨਹੀਂ ਜੀ ਸਾਰੇ ਬਿਜ਼ੀ ਇੰਨਾ ਰਹਿੰਦੇ ਨੇ ਨਾ ਕਿ ਮਿਲਣ ਦੀ ਕੋਸ਼ਿਸ਼ ਵੀ ਹੋਏ ਫਿਰ ਵੀ ਉਹਨਾਂ ਦੇ ਆਪਣੇ ਸ਼ੋਜ਼ ਐਂਡ ਫਿਲਮਸ ਕੱਲ੍ਹ ਉਹਨਾਂ ਦੀ ਫਿਲਮ ਰਿਲੀਜ਼ ਹੋਈ ਹੈ ਸੋ ਬਟ ਅੱਜ ਮਿਲੇ ਹਾਂ ਐਂਡ ਅੱਗੇ ਫਿਲਮ ਸ਼ੂਟ ਕਰਾਂਗੇ ਸੋ ਆਈ ਐਮ ਲੁਕਿੰਗ ਫੋਰਵਰਡ ਟੂ ਇਟ ਜਾਂਦੇ ਜਾਂਦੇ ਫਿਲਮ ਬਾਰੇ ਕੁਝ ਦੋ ਸ਼ਬਦ ਫਿਲਮ ਦਾ ਨਾਂ ਹੈ ਜੀ ਉੱਚੀਆਂ ਉਡਾਰੀਆਂ ਐਂਡ ਹੋਪਫੁਲੀ ਤੁਹਾਡੀ ਬਲੈਸਿੰਗਸ ਨਾਲ ਫਿਲਮ ਉੱਚੀਆਂ ਉਡਾਰੀਆਂ ਹੀ ਲਏਗੀ ਲੁੱਕ ਫੋਰਵਰਡ ਟੂ ਇਟ ਜਦੋਂ ਫਿਲਮ ਦੇ ਅੱਗੇ ਰਿਲੀਜ਼ ਡੇਟ ਆਏਗੀ ਜਾਂ ਟ੍ਰੇਲਰ ਆਏਗਾ ਪਲੀਜ਼ ਸਪੋਰਟ ਕਰਿਓ ਐਂਡ ਕੀਪ ਪ੍ਰੇਇੰਗ ਐਂਡ ਬਲੈਸ ਅਸ ਕਿ ਥੀਏਟਰਸ ਦੁਬਾਰਾ ਤੋਂ ਬੰਦ ਨਾ ਹੋਣ ਮੈਮ ਤੁਸੀਂ ਇੱਦਾਂ ਉੱਚੀਆਂ ਉਡਾਰੀਆਂ ਲਾਉਂਦੇ ਰਹੋ ਅਤੇ ਸੋਨੇ ਦੀਆਂ ਬੈਲਟਾਂ ਲਾਉਂਦੇ ਰਹੋ ਤੁਸੀਂ ਸੋ ਬਿਲਕੁਲ ਸਾਡੇ ਨਾਲ ਨਵਨੀਤ ਕੌਰ ਢਿੱਲੋਂ ਜਿਨ੍ਹਾਂ ਦੀ ਕਿ ਫਿਲਮ ਆ ਰਹੀ ਹੈ ਜੀ ਉੱਚੀਆਂ ਉਡਾਰੀਆਂ ਸੋ ਬਾ ਕਮਾਲ ਫਿਲਮ ਹੋਣ ਵਾਲੀ ਬਿਲਕੁਲ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਬਾਈ ਜਸਵੰਤ ਸਿੰਘ ਜੀ ਰਾਠੌਰ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਅ ਜੀ ਬਾਈ ਠੀਕ ਬਹੁਤ ਵਧੀਆ ਕਿਰਪਾ ਭਾਅ ਜੀ ਬੰਬੇ ਤੋਂ ਤੁਸੀਂ ਅੱਜ ਕੱਲ੍ਹ ਘੱਟ ਹੀ ਸਾਨੂੰ ਦਰਸ਼ਨ ਦਿੰਦੇ ਹੋ ਮੈਨੂੰ ਲੋਕਡਾਊਨ ਕਰਕੇ ਤੁਸੀਂ ਸ਼ਾਇਦ ਸਾਨੂੰ ਦਰਸ਼ਨ ਦਿੰਦੇ ਨਹੀਂ ਇੱਦਾਂ ਦੀ ਗੱਲ ਨਹੀਂ ਲੋਕਡਾਊਨ ਨਜ਼ਰ ਆਇਆ ਮੈਂ ਇੱਥੇ ਸੀਗਾ ਆਉਂਦਾ ਰਹਿੰਦਾ ਸੀਗਾ ਬਟ ਹੁਣ ਥੋੜ੍ਹਾ ਜਿਹਾ ਮਸ਼ਰੂਫੀ ਤਾਂ ਇੱਥੇ ਵਧਾਈ ਹੈ ਨਾ ਅਤੇ ਕਿਉਂਕਿ ਪੰਜਾਬੀ ਸਿਨੇਮਾ ਅੱਜ ਦੀ ਡੇਟ 'ਚ ਉਹ ਨਹੀਂ ਹੈਗਾ ਕਿ ਇੱਕ ਰੀਜਨਲ ਸਿਨੇਮਾ ਆ ਬਾਲੀਵੁੱਡ ਵਾਲਿਆਂ ਨੂੰ ਵੀ ਪਤਾ ਹੈ ਕਿ ਕਿਹੜੀ ਪੰਜਾਬੀ ਫਿਲਮ ਬਣ ਰਹੀ ਹੈ ਕਿਹੜੀ ਕਿੰਨਾ ਬਿਜ਼ਨਸ ਕਰ ਰਹੀ ਹੈ ਅਤੇ ਉਦੋਂ ਮਾਣ ਹੁੰਦਾ ਕਿ ਯਾਰ ਅਸੀਂ ਪੰਜਾਬ ਤੋਂ ਹਾਂ ਸਾਡਾ ਵੀ ਦਿਲ ਕਰਦਾ ਵੀ ਅਸੀਂ ਕੰਮ ਕਰੀਏ ਅਤੇ ਸੋ ਹਰ ਚੀਜ਼ ਦਾ ਵਕਤ ਹੁੰਦਾ ਹੁਣ ਵਕਤ ਆ ਗਿਆ ਅਤੇ ਕਹਿ ਲਓ ਕਿ ਪਹਿਲਾਂ ਸਾਡੇ 'ਚ ਕੁਛ ਉਹ ਕਾਬਲੀਅਤ ਨਹੀਂ ਸੀਗੀ
कि असी उस सिनेमे नूं रिप्रजेंट कर सकी। हुण महाराज की कृपा ना अच्छी अपरचुनिटीज़ ने अच्छे लोगों ना मिलना हो रहा, तो मतलब महाराज की कृपा ना अगे वधिया फिल्मां दिखणगियां। ਸੁਸ਼ਮਤ ਵੀਰੇ ਫਿਲਮਾਂ ਬਹੁਤ ਘੱਟ ਯੂਜ ਕਰਦੇ ਹੋ ਤੁਸੀਂ, ਕੀ ਕਰਨਾ ਮਤਲਬ ਸਟੋਰੀ ਨੂੰ ਲੈ ਕੇ ਹੁੰਦਾ ਵੀ ਨਹੀਂ ਕੋਈ ਇੱਦਾਂ ਦੀ ਸਟੋਰੀ ਮਿਲੇ ਜਾਂ ਕੀ ਕਰਨਾ? ਹਾਂਜੀ ਮੈਂ ਥੋੜ੍ਹਾ ਜਿਹਾ ਇਹ ਤਾਂ ਗੱਲ ਪੱਕੀ ਹੈਗੀ ਹੈ ਕਿ ਮੈਂ ਥੋੜ੍ਹਾ ਜਿਹਾ ਸੁਣਦਾ ਜ਼ਰੂਰ ਹਾਂ ਕਿ ਸਿਰਫ ਐਵੇਂ ਫਿਲਮ ਲਈ ਫਿਲਮ ਨਾ ਹੋਵੇ, ਚੰਗੀ ਕ੍ਰੀਏਟਿਵ ਟੀਮ ਹੋਵੇ, ਹੈ ਨਾ, ਇੱਦਾਂ ਨਾ ਹੋਵੇ ਵੀ ਭਾਅ ਜੀ ਕੀ ਰੋਲ ਹੈ, ਭਾਅ ਜੀ ਹੀਰੋ ਦੇ ਦੋਸਤ ਦਾ ਰੋਲ ਹੈ, ਕੀ ਰੋਲ ਹੈ ਭਾਅ ਜੀ ਤੁਸੀਂ ਆਪ ਹੀ ਕਰ ਦੇਣਾ। ਉਹ ਪਹਿਲਾਂ ਥੋੜ੍ਹਾ ਜਿਹਾ ਨਾ ਫਿਲਮ ਦੇ, ਹੁਣ ਤਾਂ ਬਹੁਤ ਅੱਛੀਆਂ ਅੱਛੀਆਂ ਰਾਈਟਰਸ ਆਪਣੇ ਟੈਕਨੀਸ਼ੀਅਨਸ ਬਹੁਤ ਵਧੀਆ ਵਧੀਆ ਆ ਗਏ ਆ, ਅਤੇ ਕੁਛ ਪਹਿਲਾਂ ਮੈਨੂੰ ਇੱਦਾਂ ਦੀਆਂ ਫਿਲਮਾਂ ਆਈਆਂ ਬਟ ਮੈਂ ਨਹੀਂ ਕੀਤੀਆਂ। ਮੈਨੂੰ ਐਂ ਲੱਗਿਆ ਕਿ ਯਾਰ ਸਿਰਫ ਸੰਖਿਆ ਨਾ ਵਧਾਈਏ, ਹੈ ਨਾ, ਭਾਵੇਂ ਫਿਲਮ ਮੁੜ ਕੇ ਸੀ ਡੀ ਬੱਸ ਦੇ ਵਿੱਚ ਚੱਲਦੀ ਹੋਵੇ ਮੁੜ ਕੇ, ਬਟ ਹਾਸਾ ਆਵੇ ਲੋਕਾਂ ਨੂੰ, ਹੈ ਨਾ, ਐਂਟਰਟੇਨਮੈਂਟ ਹੋਵੇ। ਸੋ ਕੋਸ਼ਿਸ਼ ਤਾਂ ਉੱਦਾਂ ਦੀ ਰਹਿੰਦੀ ਹੈ ਕਿ ਫਿਲਮਾਂ ਸਿਰਫ ਕੁਆਂਟਿਟੀ ਨਹੀਂ ਕੁਆਲਿਟੀ ਵਰਕ ਕਰੀਏ, ਇਹ ਤਾਂ ਹੈਗਾ ਆ। ਕਰੈਕਟਰ ਯੂਜ਼ ਕਰਨਾ ਐਜ਼ ਏ ਕਮੇਡੀਅਨ ਹੀ ਕਰਨਾ ਜਾਂ ਕੋਈ ਹੋਰ ਵੀ ਤੁਮਨ ਹੁੰਦੀ ਵੀ ਨਹੀਂ, ਇਹ ਤੋਂ ਹਟ ਕੇ? ਦੇਖੋ ਐਕਟਰ ਦੀ ਤਾਂ ਜਿਹੜੀ ਚਾਹਤ ਹੁੰਦੀ ਹੈ, ਮੈਂ ਆਪਣੇ ਆਪ ਨੂੰ ਸਹੀ ਪੁੱਛੋ ਤਾਂ ਮੈਂ ਉਦੋਂ ਜਦੋਂ ਮੈਂ ਮਿਮਿਕਰੀ ਕਰਦਾ ਸੀ ਜਾਂ ਸਟੈਂਡ ਅਪ ਕਰਦਾ ਉਦੋਂ ਵੀ ਐਜ਼ ਐਨ ਐਕਟਰ ਹੀ ਕਰਦਾ ਸੀ, ਅਤੇ ਫਿਲਮਾਂ ਸਪਨਾ ਹੀ ਆ ਕਿਉਂਕਿ ਫਿਲਮਾਂ ਨੂੰ ਦੇਖ ਕੇ ਆਪਾਂ ਬਣੇ ਹਾਂ ਫਿਲਮਾਂ, ਅਤੇ ਉਹਦੇ ਫਿਲਮਾਂ 'ਚ ਸਾਰੇ ਰੰਗ ਹੁੰਦੇ ਆ। ਇਹ ਹੁਣ ਡਿਪੈਂਡ ਕਰਦਾ ਸਾਹਮਣੇ ਉਹ ਟੀਮ ਦੇ ਵੀ ਉਹ ਕੀ ਕਢਵਾਉਂਦਾ, ਅਤੇ ਮੈਂ ਉਹ ਦੋ ਤਿੰਨ ਫਿਲਮਾਂ ਕੀਤੀਆਂ ਵੀ ਜਿਹ 'ਚ ਬਿਲਕੁਲ ਹਟ ਕੇ ਆ, ਨੋਟ ਅ ਕਾਮੇਡੀ, ਉਹ 'ਚ ਇਮੋਸ਼ਨਸ ਵੀ ਹੈਗੇ ਆ, ਅਤੇ ਉਹ 'ਚ ਉੱਦਾਂ ਦਾ ਵੀ ਕਰਨ ਦਾ ਮੌਕਾ ਮਿਲਿਆ, ਅਤੇ ਜਿਵੇਂ ਜਿਵੇਂ ਮਿਲੇਗੀ ਟੀਮ ਮੌਕਾ ਮਿਲੇਗਾ ਕਰਾਂਗੇ। ਜਿੱਦਾਂ ਨਾ ਤੁਸੀਂ ਸੁਨੀਲ ਸੈਟੀ ਦਾ ਬੜਾ ਉਹਨਾਂ ਦਾ ਕਰਦੇ ਹੁੰਦੇ ਸੀ, ਉਹਨਾਂ ਦੀ ਐਕਟਿੰਗ, ਉਹਨਾਂ ਦੀ ਮਮਿਕਰੀ ਕਰਦੇ ਹੁੰਦੇ ਸੀ ਫੈਨ ਲਈ, ਜਦੋਂ ਉਹਨਾਂ ਨੂੰ ਮਿਲੇ ਸੀ ਤੁਸੀਂ ਉਦੋਂ ਕੀ ਫੀਲਿੰਗ ਸੀ? ਫੀਲ ਬਸ ਇਹ ਸਮਝ ਲਓ ਜਿਵੇਂ ਇਕਲਵੇ ਨੂੰ ਦਰੋਣਾਚਾਰ ਮਿਲ ਜਾਵੇ, ਕਿਉਂਕਿ ਮੈਂ ਲੁਧਿਆਣੇ ਗਲੀਆਂ ਮੁਹੱਲਿਆਂ 'ਚ ਪੋਸਟਰ ਇਕੱਠੇ ਕਰਦਾ ਹੁੰਦਾ ਸੀ ਉਹਨਾਂ ਦੇ ਫੋਟੋਆਂ, ਅਤੇ ਸੋਚਿਆ ਨਹੀਂ ਸੀ ਕਦੇ ਕਿ ਮਹਾਰਾਜ ਇੱਦਾਂ ਲਿਜਾਏਗਾ ਕਦੇ ਆਰਟਿਸਟ ਬਣਾ ਕੇ, ਅਤੇ ਜਦੋਂ ਮਿਲੇ ਤਾਂ ਕੁਦਰਤੀ ਗੱਲ ਹੈ ਕਿ ਉਦੋਂ ਮੈਂ ਵੀ ਆਰਟਿਸਟ ਬਣ ਚੁੱਕਾ ਸੀ, ਅਤੇ ਬਟ ਮੈਂ ਐਜ਼ ਏ ਫੈਨ ਹੀ ਗਿਆ ਸੀ ਉਹਨਾਂ ਕੋਲ, ਵੀ ਇੱਦਾਂ ਨਹੀਂ ਗਿਆ ਸੀ ਕਿ ਮੈਂ ਆਰਟਿਸਟ ਹਾਂ, ਬਟ ਉਹ ਮੈਂ ਕੋਈ ਐਲਬਮ ਬਣਾਈ ਸੀ ਮੈਂ ਜਦੋਂ ਉਹਨਾਂ ਨੂੰ ਦਿੱਤੀ, ਅਤੇ ਉਹ ਦਿਨ ਅਤੇ ਅੱਜ ਦਾ ਦਿਨ, ਅਤੇ ਮੈਂ ਉਹਨਾਂ ਦਾ ਫੈਮਿਲੀ ਮੈਂਬਰ ਹੈ, ਪਰਸੋਂ ਅਹਾਨ ਦੀ ਫਿਲਮ ਰਿਲੀਜ਼, ਉਹੀ ਗੱਲ ਦੇ ਉਹਨਾਂ ਅਤੇ ਉਹ ਇੱਦਾਂ ਲੱਗ ਰਿਹਾ ਕਿ ਛੋਟੇ ਭਰਾ ਦੀ ਫਿਲਮ ਹੀ ਰਿਲੀਜ਼ ਹੋਈ ਹੈ, ਅਤੇ ਉੱਦਾਂ ਹੀ ਖੁਸ਼ੀ, ਅੰਨਾ ਦਾ ਫੋਨ ਵੀ ਆਇਆ, ਵਧਾਈਆਂ ਵੀ ਦਿੱਤੀਆਂ, ਅਤੇ ਸੋ ਬਹੁਤ ਇੱਕ ਅੱਛੀ ਫੀਲਿੰਗ ਹੈ, ਕਿਉਂਕਿ ਬਹੁਤ ਘੱਟ ਲੋਕਾਂ ਨੇ ਹੁੰਦਾ, ਮੈਂ ਬੜਾ ਖੁਸ਼ਕਿਸਮਤ ਹਾਂ ਕਿ ਜਿਨ੍ਹਾਂ ਨੂੰ ਤੁਸੀਂ ਆਦਰਸ਼ ਮੰਨੋ, ਹੈ ਨਾ, ਕਿਤੇ ਵੀ ਬਹਿ ਕੇ ਉਹ ਜਿਹੜਾ ਸੱਚਾ ਨੀਅਤ ਸੱਚਾ ਪਿਆਰ ਹੁੰਦਾ ਤੁਹਾਨੂੰ ਉੱਥੇ ਤੱਕ ਪਹੁੰਚਾ ਦਿੰਦਾ, ਅਤੇ ਮੈਂ ਉਹ ਲੱਕੀ ਬੰਦਾ ਉੱਥੇ ਤੱਕ ਪਹੁੰਚਿਆ। ਸੋ ਮੈਂ ਬਾਈ ਜ਼ਿਆਦਾ ਸਮਝ ਲਊਂਗਾ, ਮੈਂ ਕਹਿੰਦਾ ਦੋ ਸ਼ਬਦ ਕੋਈ ਉਹਨਾਂ ਦੀ ਆਵਾਜ਼ 'ਚ। ਅੱਛਾ, ਮੈਂ ਪੰਜਾਬੀ ਟੇਸ਼ਨ 'ਤੇ ਆ ਕੇ ਆਪਕੋ ਹੈਲੋ ਨਾ ਬੋਲੂੰ ਯਾ ਨਹੀਂ ਸਕਤਾ, ਔਰ ਆਪ ਲੋਗ ਇਸ ਚੈਨਲ ਕੋ ਸਬਸਕ੍ਰਾਈਬ ਨਾ ਕਰੇ, ਮੈਂ ਉਹਨੇ ਨਹੀਂ ਦੂੰਗਾ। ਸੋ ਬਾਈ ਫੈਨ ਲਈ ਉੱਚੀਆਂ ਉਡਾਰੀਆਂ ਤੁਹਾਨੂੰ ਬਹੁਤ, ਥੈਂਕ ਯੂ, ਤੁਹਾਡਾ ਮੀਡੀਆ ਦਾ ਬਹੁਤ ਵੱਡਾ ਸਾਥ ਹੈ, ਅਤੇ ਅੱਜ ਤੁਸੀਂ ਆਏ ਹੋ, ਥੈਂਕ ਯੂ ਪੂਰੀ ਟੀਮ ਵੱਲੋਂ, ਅਤੇ ਜਦੋਂ ਇਹ ਫਿਲਮ ਬਣ ਕੇ ਰਿਲੀਜ਼ ਹੋ ਜਾਏਗੀ ਅਤੇ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ, ਤੁਸੀਂ ਵੀ ਇਹਨੂੰ ਪਿਆਰ ਦਿਓ ਅਤੇ ਬਣਦਾ ਇਹਦਾ ਹੱਕ ਇਹਨੂੰ ਦਿਓ। ਮੈਂ ਲਾਸਟ ਵਾਲੀ ਪੁੱਛਣ ਜ਼ਿਆਦਾ ਸਮਝ ਲਊਂਗਾ, ਉੱਚੀਆਂ ਉਡਾਰੀਆਂ 'ਚ ਤੁਹਾਡਾ ਕਰੈਕਟਰ ਤੁਹਾਡਾ ਕਿਹੋ ਜਿਹਾ ਹੋਣ ਵਾਲਾ, ਤੁਸੀਂ ਪੰਗਾ ਪਾਓਗੇ ਕਿ ਜਾਂ ਪੰਗੇ 'ਚੋਂ ਕੱਢੋਗੇ? ਇਹਦੇ 'ਚ ਬੜਾ, ਇਹਦੇ 'ਚ ਐਕਚੁਅਲੀ ਬਹੁਤ ਅੱਛਾ, ਮਤਲਬ ਕਹਿਣ ਦਾ ਮਤਲਬ ਤੁਹਾਨੂੰ ਇਹ ਨਹੀਂ ਸਮਝ ਆਏਗੀ ਵੀ ਕਿਹੜਾ ਕਰੈਕਟਰ ਕਿੱਦਾਂ ਦਾ, ਬਹੁਤ ਵਧੀਆ ਮੇਰਾ ਕਰੈਕਟਰ ਇਹ, ਤਾਂ ਅਸੀਂ ਡਾਕਟਰ ਸਾਹਿਬ ਨੇ ਕਿਹਾ ਵੀ ਅਜੇ ਨਾ ਕਰਿਓ ਤੁਸੀਂ ਡਿਸਕਲੋਜ਼, ਬਟ ਵਧੀਆ ਜੇ ਆਪਾਂ ਆਵਾਂਗੇ ਤਾਂ ਕੁਝ ਚੰਗਾ ਹੀ ਕਰਾਂਗੇ, ਅਤੇ ਥੋੜ੍ਹਾ ਜਿਹਾ ਵਧੀਆ ਲਿਖਿਆ ਵੀ ਹੋਇਆ ਤਾਂ ਬਾਕੀ ਰਲ ਮਿਲ ਕੇ ਬਣਾ ਵੀ ਲਵਾਂਗੇ, ਵਧੀਆ ਅੱਛੀ ਟੀਮ ਆ ਸਾਰੀ। ਮੁਬਾਰਕ ਬਾਈ ਤੁਹਾਨੂੰ, ਥੈਂਕ ਯੂ ਬਾਈ। ਸਾਡੇ ਨਾਲ ਸਾਡੀਆਂ ਦੋ ਮਾਤਾਵਾਂ ਰੁਪਿੰਦਰ ਕੌਰ ਰੂਪੀ ਜੀ ਅਤੇ ਸੀਮਾ ਕੌਸ਼ਲ ਜੀ। ਮਾਤਾ ਜੀ ਮੱਥਾ ਟੇਕਦਾ ਪਹਿਲਾਂ। ਸਤਿ ਸ਼੍ਰੀ ਅਕਾਲ ਭਾਈ, ਜਿਉਂਦੇ ਵੱਸਦੇ ਰਹੋ, ਦੁੱਧੀ ਨਾ ਹੋ ਪੁੱਤੀ ਬੋਲੋ, ਬਾਬਾ ਚੜ੍ਹਦੀਆਂ ਕਲਾਂ ਰੱਖੇ, ਲੰਬੀਆਂ ਉਮਰਾਂ ਕਰੇ ਭਾਈ ਸਾਡੇ ਬੱਚਿਆਂ, ਜਵਾਨੀਆਂ ਮਾਣ, ਜਵਾਨੀਆਂ ਮਾਣ। ਨਾ ਇਹ ਇੱਦਾਂ ਦੇ ਜਿੱਦਾਂ ਕਹਿ ਦਈਏ ਕਿ ਦੁਆਵਾਂ ਲੈ ਕੇ ਨਾ ਬੰਦਾ ਉਦਾਂ ਹੋ ਜਾਂਦਾ ਨਾ, ਵਧੀਆ ਲੱਗਦਾ ਤੁਹਾਡਾ ਅਸ਼ੀਰਵਾਦ। ਕੀ ਬਾਤ ਆ ਵੀ ਜਦੋਂ ਤੁਹਾਡੇ ਵਰਗੇ ਹੈ ਮਿਲਦਾ ਚੰਦਰ ਆ ਪਿਆਰ ਬਜ਼ੁਰਗਾਂ ਦਾ, ਐਵੇਂ ਨਹੀਂ ਗਾਣੇ ਬਣੇ ਬਸ ਬਜ਼ੁਰਗ ਹਲੇ ਮੈਂ ਨਹੀਂ ਕਹਿੰਦਾ, ਤੂੰ ਬਜ਼ੁਰਗ ਤਾਂ ਨਹੀਂ ਆਪਾਂ ਹਲੇ ਕਹਿੰਦੇ, ਨਹੀਂ ਉਹ ਐਵੇਂ, ਚਲੋ ਇਹ ਤਾਂ ਵੈਸੇ ਕਹਿਤਾ, ਇਹ ਤਾਂ ਗਾਣੇ ਕਰਕੇ ਕਹਿਤਾ, ਹੁਣ ਬਜ਼ੁਰਗ ਥੋੜੀ ਹੈ ਨਾ, ਵੀ ਇਹ ਪਹਿਲਾ ਮੁੰਡਾ ਹੈ ਜਿਹਨੇ ਭੋਰਾ ਕਾ ਹੌਸਲਾ ਦਿੱਤਾ, ਹੈ ਮੈਂ ਤੇ ਤੂੰ ਥੋੜੇ ਵੱਡੇ ਹੋਵਾਂਗੇ ਵੀ ਚਲੋ ਤਾਂ ਫਿਰ ਤਾਂ ਕਰਕੇ ਬਹੁਤ ਜ਼ਿਆਦਾ ਜ਼ਿਆਦਾ ਨਹੀਂ ਲੇਡੀ ਕਰੈਕਟਰ ਕਿਹੜੇ ਕਿਹੜੇ ਨੇ, ਤੇ ਫਿਰ ਵੀ ਜਦੋਂ ਸਾਡੀ ਮੰਡਲੀ ਇਕੱਠੀ ਹੋ ਜਾਂਦੀ ਹੈ ਸਟੋਰੀ ਤਾਂ ਫਿਰ ਬਾਅਦ ਚ ਸੁਣੀਦੀ ਆ, ਫਿਰ ਮੈਂ ਕਹਿੰਦੀ ਤੀਆਂ ਵਰਗੇ ਦਿਨ ਨਿਕਲਦੇ ਆ। ਪਰਮਾਤਮਾ ਬਸ ਸੁੱਖ ਰੱਖੇ, ਸਾਰੇ ਪਾਸੇ ਸ਼ਾਂਤੀ ਰਹੇ, ਮਾਹੌਲ ਠੀਕ ਰਹੇ, ਦਾਤਾ ਜੀ ਬਸ ਸਾਡਾ ਇਹ ਸਫ਼ਰ ਕਾਮਯਾਬ ਕਰਦੇ, ਅਸੀਂ ਇਹੀ ਅਰਦਾਸ ਕਰਦੇ ਹਾਂ ਬਿਲਕੁਲ, ਕਿਉਂਕਿ ਕੋਰੋਨਾ ਜਿਹੜਾ ਹਲਕੀ ਹਲਕੀ ਫੇਰ ਦਸਤਕ ਦੇਈ
ਜਾਂਦਾ ਕੋਈ ਨਾ ਤਾਂ ਬੜਾ ਡਰ ਲੱਗਦਾ ਤੇ ਮਸਾ ਕਿਤੇ ਡੇਢ ਦੋ ਸਾਲਾਂ ਦੇ ਬਾਅਦ ਮਾਹੌਲ ਠੀਕ ਹੋਇਆ ਸੀ ਸੋ ਪਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ ਕਿ ਮਾਹੌਲ ਇੱਦਾਂ ਹੀ ਬਣਿਆ ਰਹੇ ਹੈ ਨਾ ਤੇ ਜਿਹੜੇ ਕੰਮ ਆ ਇੱਦਾਂ ਹੀ ਚੱਲਦੇ ਰਹਿਣ ਕਿਉਂ ਬਹੁਤ ਪਰਿਵਾਰਾਂ ਦੀ ਜਿਹੜੀ ਹੈ ਨਾ ਰੋਜ਼ੀ ਰੋਟੀ ਇਹਨਾਂ ਕੰਮਾਂ 'ਚ ਜੁੜੀ ਹੋਈ ਹੈ ਨਾ ਚਾਰ ਦਿਨ ਵਿਹਲੇ ਬੈਠਣਾ ਬਹੁਤ ਜ਼ਿਆਦਾ ਔਖਾ ਹੈ ਬਿਲਕੁਲ ਬਿਲਕੁਲ ਜੀ ਗੱਲ ਕਰੀ ਕਿ ਉਡਾਰੀਆਂ ਫਿਲਮ ਦੀ ਤਾਂ ਤੁਹਾਡਾ ਕਰੈਕਟਰ ਕਿੱਦਾਂ ਦਾ ਰਹਿਣ ਵਾਲਾ ਇਹਦੇ ਵਿੱਚ ਕਰੈਕਟਰ ਭਾਈ ਹੁਣ ਤੁਸੀਂ ਮਾਵਾਂ ਹੁਣ ਕਿਹਦੀਆਂ ਮਾਵਾਂ ਵੀ ਇਹ ਜਿਹੜੀਆਂ ਦੋ ਮਾਵਾਂ ਇੱਕ ਮੁੰਡੇ ਦੀ ਮਾਂ ਹੋਣੀ ਹੈ ਇੱਕ ਕੁੜੀ ਦੀ ਮਾਂ ਹੋਣੀ ਹੈ ਨਾ ਅਤੇ ਲੇਕਿਨ ਪਰ ਕਰੈਕਟਰ ਬਹੁਤ ਅੱਛੇ ਨੇ ਬਹੁਤ ਪਾਵਰਫੁੱਲ ਕਰੈਕਟਰ ਨੇ ਫਿਲਮ ਦੇ ਵਿੱਚ ਸੋ ਇਹ ਇਮਰਾਨ ਪਰਿਵਾਰਕ ਸਟੋਰੀ ਹੈ ਇਮਰਾਨ ਨਾਲ ਅਸੀਂ ਪਹਿਲਾਂ ਵੀ ਕੰਮ ਕਰ ਚੁੱਕੀ ਹਾਂ ਅਤੇ ਨਾਡੂ ਖਾਂ ਫਿਲਮ ਕੀਤੀ ਹੈ ਤੂੰ ਤਾਂ ਇੱਕ ਹੋਰ ਵੀ ਕੀਤੀ ਸੀ ਬਿਗ ਡੈਡੀ ਮੈਂ ਇਹਦੇ ਨਾਲ ਪਹਿਲੀ ਫਿਲਮ ਪਰ ਮੈਂ ਅਸੀਂ ਸ਼ੁਰੂ ਤੋਂ ਇਹਨੂੰ ਜਾਣਦੇ ਹਾਂ ਬਹੁਤ ਹੀ ਬਹੁਤ ਇੰਟੈਲੀਜੈਂਟ ਡਾਇਰੈਕਟਰ ਹੈ ਔਰ ਬਹੁਤ ਚੰਗੀ ਸਟੋਰੀ ਨੂੰ ਹੱਥ ਪਾਉਂਦਾ ਕਿਉਂਕਿ ਅੱਜ ਕੱਲ੍ਹ ਫਿਲਮਾਂ ਤਾਂ ਆਈ ਜਾਂਦੀਆਂ ਧੜ ਧੜ ਪਰ ਇੱਕ ਚੰਗੀ ਸਟੋਰੀ 'ਤੇ ਫਿਲਮ ਬਣਨੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਨਾ ਵੈਸੇ ਵੀ ਨਾ ਇੱਕ ਨਾਈਸ ਇਨਸਾਨ ਜਿਹਨੂੰ ਕਹਦੀ ਬਹੁਤ ਵਧੀਆ ਇਨਸਾਨ ਵੀ ਮਤਲਬ ਹਰ ਇੱਕ ਬੰਦੇ ਨੂੰ ਬਣਦਾ ਹੱਕ ਦਿੰਦਾ ਹੈ ਰਿਗਾਰਡ ਕਰਦਾ ਪਿਆਰ ਕਰਦਾ ਡਾਇਰੈਕਟਰ ਵਾਲੀ ਗੱਲ ਹੀ ਨਹੀਂ ਸਾਨੂੰ ਲੱਗਦਾ ਹੀ ਨਹੀਂ ਹੁੰਦਾ ਵੀ ਡਾਇਰੈਕਟਰ ਬੜੇ ਪਿਆਰ ਮੁਹੱਬਤ ਦੇ ਨਾਲ ਫਿਲਮ ਖਤਮ ਹੋ ਜਾਂਦੀ ਬਿਲਕੁਲ ਐਂ ਲੱਗਦਾ ਜੀ ਆਪਦੀ ਫੈਮਿਲੀ ਦੇ ਵਿੱਚ ਕੋਈ ਫੰਕਸ਼ਨ ਚੱਲ ਰਿਹਾ ਹੈ ਨਾ ਇੱਦਾਂ ਹੀ ਹਾਸਿਆਂ ਖੇਡਿਆਂ ਦੇ ਵਿੱਚ ਜਿਹੜੀ ਫਿਲਮ ਹੈ ਉਹ ਕੰਪਲੀਟ ਹੋ ਜਾਂਦੀ ਹੈ ਫਿਰ ਮੈਨੂੰ ਇੱਦਾਂ ਲੱਗਦਾ ਹੁੰਦਾ ਜਿਹੜੀ ਫਿਲਮ 'ਚ ਇੰਨੀ ਪੋਜ਼ਿਟਿਵਿਟੀ ਹੁੰਦੀ ਹੈ ਇੰਨੇ ਪਿਆਰ ਨਾਲ ਜਿਹੜੀ ਫਿਲਮ ਕੰਪਲੀਟ ਹੁੰਦੀ ਹੈ ਉਹ ਜ਼ਰੂਰ ਸਕਸੈਸ ਹੁੰਦੀ ਹੈ ਮੈਂ ਨਾ ਇੱਕ ਚੀਜ਼ ਤੁਹਾਡੀ ਨੋਟ ਕੀਤੀ ਹੈ ਕਿ ਮਤਲਬ ਜਦੋਂ ਕਦੇ ਤੁਹਾਨੂੰ ਕਰੈਕਟਰ ਮਿਲਦਾ ਹੋਊਗਾ ਵੀ ਤੁਹਾਡਾ ਦੋਵਾਂ ਦਾ ਇਕੱਠੇ ਦਾ ਕਰੈਕਟਰ ਆ ਮਤਲਬ ਕਿੰਨਾ ਕੁ ਚਾਅ ਚੜ੍ਹਦਾ ਗਾ ਫਿਰ ਬਹੁਤ ਕੁਛ ਨਾ ਮੈਂ ਤਾਂ ਇਹ ਕਿਹਾ ਹੁਣ ਤਾਂ ਸਾਡੇ ਚਿਹਰਿਆਂ 'ਤੇ ਦੇਖਦਾ ਬਿਲਕੁਲ ਚਿਹਰਾ ਸਾਡੀਆਂ ਕਹਿੰਦੇ ਨੇ ਬਾਦਸ਼ਾਹ ਕਿਹੜੀਆਂ ਹੋਈਆਂ ਉਹ ਹੈ ਖੁਸ਼ੀ ਸਾਨੂੰ ਮੇਰੀ ਗੱਲ ਸੁਣੋ ਮਤਲਬ ਪਤਾ ਨਹੀਂ ਹੁਣ ਤੁਹਾਨੂੰ ਲੱਗਦਾ ਕਿ ਨਹੀਂ ਲੱਗਦਾ ਜੇ ਕੋਈ ਸੀਮਾ ਦੀ ਫਿਲਮ ਚੱਲਦੀ ਹੋਊ ਮੈਨੂੰ ਮਿਲਣਗੇ ਕਹੇ ਉਹ ਤੇਰੀ ਫਿਲਮ ਬੜੀ ਸੋਹਣੀ ਲੱਗੀ ਜੇ ਕੋਈ ਮੇਰੀ ਹੋਊ ਤਾਂ ਸੀਮਾ ਤੇਰੀ ਫਿਲਮ ਬੜੀ ਸੋਹਣੀ ਲੱਗੀ ਮੈਡਮ ਉਹ ਫਿਲਮ ਦੇਖੀ ਹੈ ਮੈਂ ਸਮਝ ਆਉਂਦੀ ਹਾਂ ਵੀ ਉਸ 'ਚ ਰੂਪੀ ਸੀ ਅੱਛਾ ਪਰ ਮੈਂ ਹੁਣ ਇਹਨੂੰ ਕਿਹਾ ਇਹ ਕਹਿੰਦੀ ਮੈਂ ਵੀ ਕਹਿੰਦੀ ਹਾਂ ਅੱਛਾ ਮੈਂ ਕਹਿੰਦੀ ਹਾਂ ਮੈਂ ਵੀ ਕਹਿੰਦੀ ਹਾਂ ਉਹ ਅਸੀਂ ਕਹਿੰਦੇ ਹੀ ਨਹੀਂ ਵੀ ਉਹ ਰੂਪੀ ਦੀ ਆ ਜਾਂ ਮੇਰੀ ਤੇ ਫਿਰ ਅਸੀਂ ਇੱਕ ਫਿਲਮ ਇਕੱਠੀਆਂ ਨੇ ਕੀਤੀ ਸੀ ਅਸੀਸ ਅਸੀਂ ਭੈਣਾਂ ਬਣੀਆਂ ਸੀ ਸੱਚੀ ਭੈਣਾਂ ਬਣੀਆਂ ਸੀ ਉਹਦੇ ਵਿੱਚ ਅਸੀਂ ਗੁੱਡੀਆਂ ਪਟੋਲੇ 'ਚ ਵੀ ਦਰਾਣੀ ਜਠਾਣੀ ਨਾਡੂ ਖਾਂ 'ਚ ਵੀ ਇੱਦਾਂ ਹੀ ਅਸੀਂ ਬਹੁਤ ਸਾਰੀਆਂ ਇਕੱਠੀਆਂ ਫਿਲਮਾਂ ਕੀਤੀਆਂ ਵਧਾਈਆਂ ਜੀ ਵਧਾਈਆਂ ਹਾਂਜੀ ਔਰ ਸਾਡੀ ਜਿਹੜੀ ਕੈਮਿਸਟਰੀ ਹੈ ਲਾਈਕ ਜਦੋਂ ਇੱਕ ਫਿਲਮ 'ਚ ਅਸੀਂ ਇਕੱਠੀਆਂ ਹੋ ਜਾਂਦੀਆਂ ਨਾ ਫਿਰ ਇੱਕ ਕੈਮਿਸਟਰੀ ਹੁੰਦੀ ਹੈ ਕੈਰੈਕਟਰਸ ਦੀ ਔਰ ਉਹ ਇੰਨੀ ਵਧੀਆ ਬਣਦੀ ਹੈ ਜਿਹੜਾ ਕਰੈਕਟਰ ਹੈ ਨਾ ਉਹ 100% ਨਿਕਲ ਕੇ ਆਉਂਦਾ ਕਿਉਂਕਿ ਨਾਲੇ ਪਤਾ ਕੀ ਹੈ ਜਦੋਂ ਤੁਹਾਨੂੰ ਆਪਣੇ ਰੋਲ ਨਾਲ ਖੇਡਣ ਦਾ ਮੌਕਾ ਤਾਂ ਹੀ ਮਿਲ ਸਕਦਾ ਜੇ ਤੁਹਾਡਾ ਕੋ ਐਕਟਰ ਸਟਰੋਂਗ ਹੈ ਅਦਰਵਾਈਜ਼ ਤੁਹਾਡਾ ਖੁਦ ਦਾ ਕਰੈਕਟਰ ਮਰ ਜਾਂਦਾ ਜਦੋਂ ਤੁਹਾਨੂੰ ਸਾਹਮਣੇ ਵਾਲੇ ਉਹਨਾਂ ਵੱਲੋਂ ਪੂਰਾ ਰਿਸਪੌਂਸ ਨਹੀਂ ਸਾਨੂੰ ਤਾਂ ਉਹ ਵਿਕਾਸ ਗੱਲਾਂ ਕਰਦਾ ਸੀ ਕਹਿੰਦਾ ਇੱਕ ਇਹ ਅਤੇ ਇੱਕ ਰੂਪੀ ਮੈਮ ਇਹਨਾਂ ਨੂੰ ਸਕ੍ਰਿਪਟ ਦਿੱਤੀ ਹੁੰਦੀ ਹੈ ਇਹ ਬੋਲਣੋਂ ਹੀ ਨਹੀਂ ਹਟਦੀਆਂ ਕਹਿੰਦਾ ਡਾਇਲੋਗ ਤੋਂ ਬਾਅਦ ਵੀ ਨਾ ਆਪਣੇ ਵੱਲੋਂ ਪਤਾ ਨਹੀਂ ਕੀ ਬੋਲ ਜਾਂਦੇ ਮੈਨੂੰ ਡਬਿੰਗ 'ਤੇ ਬੁਲਾ ਲਿਆ ਕਹਿੰਦੇ ਆ ਵਿੱਚ ਕੀ ਬੋਲੀਆਂ ਸੀ ਮੈਂ ਕਿਹਾ ਭਰਾਵਾ ਇਹ ਤਾਂ ਮੈਨੂੰ ਨਹੀਂ ਪਤਾ ਕਿ ਉਹ ਨਹੀਂ ਲੱਗਿਆ ਹੋਇਆ ਸੀਗਾ ਕਹਿੰਦਾ ਹੁਣ ਸੀਮਾ ਮੈਮ ਮੈਨੂੰ ਆਹੀ ਤੁਹਾਡਾ ਪੰਗਾ ਤੁਸੀਂ ਬੋਲ ਕੇ ਕੀ ਗਏ ਮੈਂ ਕਿਹਾ ਭਰਾਵਾ ਸਾਨੂੰ ਐਂ ਲੱਗਿਆ ਵੀ ਕੈਮਰਾ ਅੱਗੇ ਜੇ ਆ ਵੀ ਡਾਇਲੋਗ ਤਾਂ ਕੋਈ ਹੈ ਨਹੀਂ ਵੀ ਆਪਾਂ ਕੀ ਕਰੀਏ ਉਹ ਹੀ ਮੈਂ ਕਿਹਾ ਹਾਂ ਭਾਈ ਪੀ ਲੈ ਚਾਹ ਭੈਣੇ ਐਂ ਕੁਛ ਜੇ ਕਰਦੇ ਸੀ ਕਹਿੰਦਾ ਹੁਣ ਆਪ ਹੀ ਗੈਸ ਜਿਹਾ ਕਰਕੇ ਮੈਚ ਕਰੋ ਕੀ ਬੋਲਣਾ ਸੀ ਉਹ ਸਵਾਲ ਕਰਨੇ ਸੀ ਮਤਲਬ ਜਦੋਂ ਕੋਈ ਸੀਨ ਮਿਲਦਾ ਤੁਹਾਨੂੰ ਵੀ ਕੋਈ ਰਿਸ਼ਤੇਦਾਰ ਆਉਂਦਾ ਗਾ ਮਤਲਬ ਸਿਰਫ ਤੁਹਾਨੂੰ ਇੱਕ ਹੈਂਟ ਹੀ ਦਿੱਤਾ ਜਾਂਦਾ ਹੋਣਾ ਅੱਗੇ ਆਪਾਂ ਪਿੰਡ ਵਾਲੇ ਹੈਗੇ ਆਪਾਂ ਨੂੰ ਪਤਾ ਹੀ ਆ ਵੀ ਅੱਗੇ ਕੀ ਕਰਨਾ ਅੱਗੇ ਪਤਾ ਹੀ ਆ ਕਿ ਕਿਹੋ ਜਿਹਾ ਰਿਸ਼ਤੇਦਾਰ ਆਇਆ ਸਾਡੀ ਜੇ ਭੂਆ ਆਈ ਹੈ ਤਾਂ ਉਹ ਕਿੱਦਾਂ ਦੀ ਉਹਦੀ ਬੈਕਗਰਾਉਂਡ ਕੀ ਹੈ ਸਾਡੀ ਭੂਆ ਦਾ ਸੁਭਾਅ ਕਿਹੋ ਜਿਹਾ ਅਤੇ ਉਸ ਹਿਸਾਬ ਨਾਲ ਗੱਲਾਂ ਬਾਤਾਂ ਚੱਲ ਪੈਂਦੀਆਂ ਬਸ ਫਿਰ ਡਾਇਰੈਕਟਰ ਨੂੰ ਕੰਨਾਂ 'ਤੇ ਹੱਥ ਰੱਖ ਕੇ ਕੱਟ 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 ਕਹਿਣਾ ਪੈਂਦਾ ਮੈਨੂੰ ਲੱਗਦਾ ਫਿਰ ਇੱਕੋ ਸੀਨ ਪੂਰੀ ਫਿਲਮ ਦੀ ਲੈਂਥ ਲੈ ਕੇ ਜਾ ਸਕਦਾ ਭਾਈ ਤੁਸੀਂ ਆਪ ਹੀ ਬੋਲਦੇ ਹੋ ਉਸ ਤਾਂ ਫਿਰ ਬੋਲੀ ਜਾਵਾਂਗੇ ਜੇ ਕੱਟ ਨਹੀਂ ਕਰੋਗੇ ਫਿਰ ਅਸੀਂ ਚੱਲੀ ਜਾਵਾਂਗੇ ਜਿੱਥੇ ਕੱਟ ਕਰਨਾ ਕਰ ਲਿਓ ਪਰ ਨਾ ਚੰਗਾ ਬਹੁਤ ਲੱਗਦਾ ਸੀਮਾ ਹੁਣ ਹੈ ਨਾ ਚੰਗਾ ਐਂ ਲੱਗਦਾ ਕਿ ਹੁਣ ਬੜੀਆਂ ਸੋਹਣੇ ਸਬਜੈਕਟਾਂ 'ਤੇ ਫਿਲਮਾਂ ਬਣ ਰਹੀਆਂ ਪਰਿਵਾਰਕ ਫਿਲਮਾਂ ਬਣ ਰਹੀਆਂ ਹੈ ਨਾ ਅਤੇ ਮਤਲਬ ਇੱਦਾਂ ਦੀਆਂ ਫਿਲਮਾਂ ਬਣ ਰਹੀਆਂ ਜਿਹੜੀਆਂ ਰਿਸ਼ਤਿਆਂ ਨੂੰ ਆਪਸ ਵਿੱਚ ਜੋੜਦੀਆਂ ਨੇ ਹੈ ਨਾ ਅਤੇ ਅੱਗੇ ਅੱਗੇ ਫਿਲਮਾਂ ਬਣਦੀਆਂ ਸੀ ਜੱਟਵਾਦ 'ਤੇ ਗੰਡਾਸਾ ਜੱਟ ਦਾ ਜਗਰਾ ਜੱਟ ਦਾ ਮਤਲਬ ਇਹੋ ਜਿਹੀਆਂ ਠਾਠੂ ਵਾਲੀਆਂ ਫਿਲਮਾਂ ਹੁਣ ਇੱਕ ਪਰਿਵਾਰਕ ਇੱਕ ਫੈਮਿਲੀ ਨੂੰ ਟੱਚ ਇੱਕ ਰਿਐਲਿਟੀ ਦੇ ਨੇੜੇ ਰਿਐਲਿਟੀ ਰਿਐਲਿਟੀ ਤੋਂ ਦੂਰ ਨਹੀਂ ਵੀ ਐਸਾ ਕੁਛ ਫੈਮਿਲੀ 'ਚ ਹੁੰਦਾ ਨਹੀਂ ਹੁਣ ਅੱਜ ਸਾਡੀ ਆਡੀਅੰਸ ਸਾਨੂੰ ਹੀ ਇੱਦਾਂ ਦਾ ਕਹਿ ਰਹੀ ਹੈ ਜਦੋਂ ਸਾਡੀ ਫਿਲਮ ਦੇਖਦੇ ਵੀ ਇਹ ਸੱਚੀ ਸਾਡੀ ਭੂਆ ਐਂ ਕਰਦੀ ਆ ਸਮੇਂ ਸਾਡੀ ਮਾਸੀ ਐਂ ਕਰਦੀ ਆ ਸਾਡੀ ਮਾਂ ਆਹੀ ਕੁਛ ਕਰਦੀ ਹੈ ਲੇਕਿਨ ਉਹ ਹੁਣ ਅੱਜ
खुशी सानू भी होंदी है कि जो असी सब तो बाद एक्टर नू उदो खुशी मिलती है जो तुसी ऑडियंस नू सैटिस्फाइड कर दो तो सानू ये कहंदे ने भी जदों तुसी गल्ला करदे हो मेरी भूआ लगदा है साडे च अपनी मां मासी भूआ हाँ सो वो सानू वधिया लगदा नहीं अगला कहंदा फिल्म देख ली एवें कमें कित्थों कौन इहो जिहा करदा है सो आ गल्लां होंदियां बहुत बहुत वधाइयां आशीर्वाद दो सानू कि तुसी चढ़दी कला चलो हमेशा असी फिल्मां आई करदे रहिए तुसी साडे इंटरव्यूज लै लैंदे रहो बस मालवा आ गया हाँ सही मलवई कठे हो जाए फिर तो गल ही वक्री है भाई पेड़ता फिर पकता है ना चंगा भाई जाओ धन्यवाद थैंक यू जी अज साडे नाल बहुत ही मंझे हुए अदाकार प्रकाश गादू जी मौजूद ने सर बहुत बहुत स्वागत है तुहाडा थैंक यू जी वीर जी सत श्री अकाल जी मैं पंजाबी स्टेशन रही तुम मैनू रूबरू लोगों के कर रहे हो मैं थोड़ा बहुत रेनी हूँ थैंक यू सर थोड़ू मतलब जो स्क्रीन पर होने ना जिदा मिल दोगे एक बड़ा चंगा लगता अपना पंजा लगता देख के भी नहीं तो साडा आपदी करैक्टर नहीं थैंक यू भाई थैंक यू बहुत बहुत मेहरबानी तो बड़ी मेहरबानी तुम मैनू ये शब्द अच्छे लगते हैं कि जो अपना तुम समझते हो मैनू तो मैं खुशी इस गल की है कि मैं जो करैक्टर कोई लोगों के जाना चला जाता ना लोगों की गल लोगों चली जाती है वो हमेशा ही वो चल जाती है तुम मैं अपना समझिया तुम प्यार कर दौ मैं कुछ भी नहीं हाँ थोड़ा दिता प्यार है जी हाँ जी हाँ जी जिदा कि अब आप कट्ठे हुए हैं उड़ानी उच्ची उड़ानी फिल्म से हाँ जी हाँ जी कल ही फिल्म सिंगर ने रिलीज़ हुई है कि कदम हाँ कहना उस भी थोड़ा बा कमाल हाँ जी हाँ जी डायरेक्टर करवा जी मैं सिंगा जी की मेरे वीर की दूसरी फिल्म मैं कर जा रहा तो पहली फिल्म कदे ना कदे हाँ तुम देखी है मेरा मौका नहीं मिले देखने का मैं शूटिंग छूटते दसते हैं मैं फोन आ रहे हैं कि बहुत अच्छा करैक्टर अभी थोड़ी उड़ीक कर रहे थे कल वेख रहे भी कहते चलो थोड़े ना मुलाकात करिए फिल्म वेखी हाँ पर मैं फ्लोर छूटते जिस करके मैं हाँ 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 जी हाँ जी हाँ जी उच्ची उडारियाँ जो कहते शूट आए तकरीबन मैं लगता बाहर ही होना इंग्लैंड हाँ जी हाँ जी यूके च लंडन जो है शहर उत्थे हो रहा शहर फिल्म के वादा नहीं वो करा सू पूरी कहानी सूँ दसो थोड़ा करैक्टर है जोड़ा वो ਕਿੱਦਾਂ ਦਾ ਹੋਣ ਵਾਲਾ ਮੇਰਾ ਮੈਂ ਤੁਸੀਂ ਹੀਰੋ ਹੀਰੋਇਨ ਤੋਂ ਬਾਅਦ ਪਿੱਲਰ ਹੁੰਦੇ ਨੇ ਬਹੁਤ ਉਹਨੂੰ ਕਾਮਯਾਬ ਕਰਨ ਵਾਸਤੇ ਹੀਰੋ ਹੀਰੋਇਨ ਤੋਂ ਬਾਅਦ ਸਾਰੀ ਟੀਮ ਹੁੰਦੀ ਆ ਅਤੇ ਮੈਂ ਸਮਝਦਾ ਹਾਂ ਕਿ ਮੈਂ ਇੱਕ ਵੱਡਾ ਪਿੱਲਰ ਸਾਬਤ ਹੋਊਂਗਾ ਉਹਦੇ 'ਚ ਮਤਲਬ ਤੁਸੀਂ ਸਿੰਘੇ ਹੋਰਾਂ ਦੇ ਫਾਦਰ ਜਾਂ ਕੋਈ ਜੋ ਵੀ ਜਾਂ ਆਪੋ ਰੂਪੀ ਵੀ ਹੈਗੀ ਹੈ ਰੂਪੀ ਜਾਂ ਫਾਦਰ ਉਹ ਮਦਰ ਦਾ ਉਹਦੇ ਦੀ ਕਰੂਗੀ ਜਾਂ ਹੀਰੋਇਨ ਦਾ ਜਾਂ ਕੋਈ ਇੱਦਾਂ ਦਾ ਕਰੈਕਟਰ ਹੈਗਾ ਕਿਉਂਕਿ ਮੈਨੂੰ ਲੱਗਦਾ ਕਿ ਹਮੇਸ਼ਾ ਹੀ ਮੈਨੂੰ ਇਮਰਾਨ ਇੱਕ ਬਹੁਤ ਵਧੀਆ ਡਾਇਰੈਕਟਰ ਹੈ ਉਹ ਕਦੇ ਵੀ ਮੈਂ ਸਮਝਦਾ ਹਾਂ ਮਾੜਾ ਕਰੈਕਟਰ ਨਹੀਂ ਦਿੰਦਾ ਚੰਗਾ ਕਰੈਕਟਰ ਦਿੰਦਾ ਬੱਬਲ ਦੀ ਸਟੋਰੀ ਹੈ ਅਤੇ ਪਹਿਲਾਂ ਵੀ ਮੈਂ ਕਰ ਚੁੱਕਿਆ ਕੰਮ ਅੱਛਾ ਮਤਲਬ ਹੀ ਰਹੇਗਾ ਸਰ ਮਤਲਬ ਕਿੰਨੀ ਕੁ ਕੋਸ਼ਿਸ਼ ਹੁੰਦੀ ਹੈ ਜਦੋਂ ਇੱਕ ਕੋਈ ਟੀਵੀ ਨਾਲ ਜਿੱਦਾਂ ਤੁਸੀਂ ਸਿੰਘੇ ਹੋਰਾਂ ਨਾਲ ਕੰਮ ਕੀਤਾ ਫਿਰ ਫਿਲਮ ਦੇ ਵਿੱਚ ਕੰਮ ਕਰਨਾ ਕੁਛ ਵੱਖਰਾ ਕਰਨਾ ਹੁੰਦਾ ਕਿੰਨਾ ਕੁ ਔਖਾ ਹੁੰਦਾ ਫਿਰ ਉਹ ਕਿੱਦਾਂ ਕਰੈਕਟਰ ਨੂੰ ਤੁਸੀਂ ਉਹ ਕਰਦੇ ਗਲਤ ਹੈ ਜੀ ਡਾਇਰੈਕਟਰ ਦੀ ਕਮਾਲ ਹੁੰਦੀ ਹੈ ਕਿ ਕਰੋ ਮੈਂ ਕਮੇਡੀ ਐਕਟਰ ਹਰਜੀਤਾ ਤੁਸੀਂ ਮੇਰੀ ਦੇਖੀ ਹੈ ਬਿਲਕੁਲ ਹਾਂਜੀ ਮੈਂ ਸੋਚਦਾ ਨਹੀਂ ਮੈਂ ਉਹ ਵੀ ਡਾਇਰੈਕਟਰ ਦੀ ਕਮਾਲ ਸੀ ਸੋਚਿਆ ਨਹੀਂ ਸੀ ਕਿ ਮੈਥੋਂ ਇਹੋ ਜਿਹਾ ਕਰੈਕਟਰ ਕਰਾਊਗਾ ਹੁਣ ਜਿਹੜੀ ਅੱਗੇ ਮੂਵੀਜ਼ ਆ ਰਹੀਆਂ ਜਾਂ ਮੈਂ ਮਾਂ ਦੀ ਗੱਲ ਕਰਾਂ ਗਿੱਪੀ ਵੀਰ ਜੀ ਦੀ ਜਾਂ ਮੈਂ ਰਾਣਾ ਰਮੇਸ਼ ਦੀ ਉਹਨਾਂ ਦੀ ਕਹਾਣੀ ਹੈ ਜਾਂ ਮੈਂ ਗੱਲ ਕਰਾਂ ਬਾਜਰੇ ਦਾ ਸਿੱਟਾ ਉਹ ਗਰੇਵਾਲ ਸਾਹਿਬ ਦੀ ਕਹਾਣੀ ਹੈ ਜਸ ਗਰੇਵਾਲ ਦੀ ਜਾਂ ਮੈਂ ਕਲੀ ਜੋਟਾ ਕਰਾਂ ਜੱਗੀ ਹੈ ਜਿਹੜਾ ਛੋਟਾ ਥੀਏਟਰ ਦਾ ਬਹੁਤ ਹੀ ਮਜ਼ਾ ਆਇਆ ਮੁੰਡਾ ਉਹਨੇ ਮੇਰੇ ਤੋਂ ਗੁਲਵੱਕੜੀ 'ਚ ਵੀ ਬਹੁਤ ਔਖਾ ਰੋਲ ਕਰਾਇਆ ਬੜਾ ਉਹਨੇ ਮੇਰੇ ਤੋਂ ਬਹੁਤ ਤੰਗ ਕੀਤਾ ਉਹਨੇ ਪਰ ਉਹ ਕਹਿੰਦਾ ਕਰਾਉਣਾ ਤਾਂ ਇੱਥੋਂ ਅਤੇ ਮੈਨੂੰ ਖੁਸ਼ੀ 31 ਤਰੀਕ ਨੂੰ ਜੱਸੜ ਜੀ ਦੀ ਜਿਹੜੀ ਫਿਲਮ ਰਿਲੀਜ਼ ਹੋ ਰਹੀ ਆ ਉਹ 'ਚ ਮੇਰਾ ਅੱਛਾ ਕਰੈਕਟਰ ਹੈ ਸੋ ਇਹ ਫਿਲਮਾਂ ਮੇਰੀਆਂ ਕੌਣ ਹੈ ਯਾਰ ਐਮੀ ਵੀਰ ਦੀ ਇਹ ਮੇਰੀਆਂ ਅੱਗੜ ਪਿੱਛੇ ਸਾਰੀਆਂ ਆ ਰਹੀਆਂ ਵੱਖ ਵੱਖ ਕਰੈਕਟਰ ਹੈ ਮੈਂ ਚਾਹੁੰਦਾ ਕਿ ਮੇਰੇ ਤੋਂ ਵੱਖਰਾ ਕਰੈਕਟਰ ਕਰਾਵੇ ਤੁਹਾਡੀਆਂ ਉਡਾਰੀਆਂ ਸੱਚੀ ਲੱਗ ਰਹੀਆਂ ਹੁਣ ਲਗਾਤਾਰ ਹਾਂਜੀ ਹਾਂਜੀ ਉਡਾਰੀਆਂ ਪਰਮਾਤਮਾ ਹਰ ਇੱਕ ਦਾ ਕੰਮ ਚਲਾਵੇ ਜੀ ਕਰੋਨਾ ਨੇ ਬਹੁਤ ਪਿੱਛੇ ਪਾਤਾ ਸੀ ਫਿਲਮੀ ਜਗਤ ਦੀ ਹਾਂਜੀ ਮੇਰਾ ਲਾਸਟ ਸਵਾਲ ਰਹੂਗਾ ਤੁਹਾਨੂੰ ਤੁਹਾਡੀ ਕੀ ਤਮੰਨਾ ਹੁੰਦੀ ਹੈ ਕਿੱਦਾਂ ਦਾ ਕਰੈਕਟਰ ਕਰਨ ਦੀ ਤਮੰਨਾ ਨਹੀਂ ਮੈਂ ਚਾਹੁੰਦਾ ਸੀ ਮੈਂ ਇਹ ਵੀ ਚਾਹੁੰਦਾ ਸੀ ਕਿ ਮੈਨੂੰ ਕਮੇਡੀ 'ਚੋਂ ਕੱਢੇ ਤਾਂ ਮੈਂ ਦਾਦੂ ਜੀ ਦਾ ਥੈਂਕ ਯੂ ਕਰਦਾ ਕਿ ਉਹਨਾਂ ਨੇ ਮੈਨੂੰ ਹਰਜੀਤਾ 'ਚੋਂ ਕੱਢਿਆ ਗੁੱਡੀਆਂ ਪਟੋਲੇ ਉਹਨਾਂ ਨੇ ਮੈਨੂੰ ਲਿਆ ਸੀਰੀਅਸ ਕਰੈਕਟਰ ਬਾਕੀ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਮਾਂ ਅਤੇ ਮੈਥੋਂ ਗਿੱਪੀ ਵੀਰ ਦਿਓ ਸਾਹਿਬ ਨੇ ਉਹਨਾਂ ਨੇ ਮੈਥੋਂ ਬਹੁਤ ਖਿੱਚ ਕੇ ਕੰਮ ਲਿਆ ਬੜਾ ਐਡੇ ਐਡੇ ਮਹਾਨ ਐਕਟਰ ਹੈ ਨਾ ਸਾਰੇ ਦਿਵੇ ਦੱਤਾ ਜੀ ਹੈ ਨਾ ਅਤੇ ਕਲੀ ਜੁੱਟਾ 'ਚ ਫਿਰ ਦਾਦੂ ਜੀ ਨੇ ਮੈਥੋਂ ਅੱਛਾ ਕੰਮ ਲਿਆ ਉਹਨਾਂ ਦੀ ਸੈਟਿਸਫੈਕਸ਼ਨ ਨਹੀਂ ਹੁੰਦੀ ਜਿੰਨਾ ਤੁਸੀਂ ਵਧੀਆ ਨਹੀਂ ਕਰਦੇ ਅਤੇ 1960 ਦੀ ਕਹਾਣੀ ਹੈ ਪੀਰੀਅਡ ਕਹਾਣੀ ਹੈ ਬਾਜਰੇ ਦਾ ਸਿੱਟਾ ਸਾਰੇ ਮਲਟੀ ਸਟਾਰ ਨੇ ਐਕਟਰ ਉਹ 'ਚ ਉੱਥੇ ਵੀ ਮੈਥੋਂ ਬਹੁਤ ਅੱਛਾ ਕੰਮ ਲਿਆ ਉਹਨਾਂ ਨੇ ਇੱਕ ਵੱਖਰੇ ਰੂਪ ਦੇ ਵਿੱਚ ਹਾਂਜੀ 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 ਉਹ ਵੀ ਐਮੀ ਵੀਰ ਤੋਂ ਲੈ ਕੇ ਸਾਰੇ ਅੱਛੇ ਅੱਛੇ ਐਕਟਰ ਹੈ ਧੰਨਵਾਦ ਸਰ ਥੈਂਕ ਯੂ ਬਹੁਤ ਮਿਹਰਬਾਨੀ ਸ਼ੁਕਰੀਆ ਤੁਹਾਡਾ ਬਿਲਕੁਲ ਜੀ ਇਸ ਸਮੇਂ ਸਾਡੇ ਨਾਲ ਜਿੱਦਾਂ ਕਹਿ ਲਈ ਇੱਕ ਪਰਦੇ 'ਤੇ ਆਪਾਂ ਵੇਖਦੇ ਹਾਂ ਕਿ ਪਰਦੇ ਦੇ ਪਿੱਛੇ ਜਿਹੜੀ ਅਹਿਮ
टीम काम करती है साथ में मौजूद ने जिदा कि डायरेक्टर ते एडिटर सर बहुत बहुत स्वागत है तुम्हारा। थैंक यू जी। थैंक यू। की हाल चाल सर? ठीक ठाक सर, मौजा ही मौजा ने। जिदा कि एडिटिंग का काम है ना, कोई जिदा कि जो फाइनल टच हों एडिटिंग का होंगे गा कि औखा हों? सर डायरेक्टर कैप्टन ऑफ द शिप हों, एडिटर को कैप्टन ऑफ द शिप हों, तो यह दोनों ही फिल्म बनाने तो बिगाड़ते यही दो ने, होर कौन है, होर तो कोई नहीं है। एडिटिंग औखा ही है बहुत ज्यादा, मैं तो चक्कर आ जाने जो भाजी बैठ जा बंदा बहुत ज्यादा नर्वस हो जाता बंदा एड्डी वड्डी हस्ती ने ਅਗਲੀ ਚੀਜ਼ ਬਰੀਕੀ ਨਾਲ ਦੇਖਣੀ ਪੈਂਦੀ ਹੈ ਵੀ ਇੱਥੋਂ ਆ ਆ ਚੀਜ਼। ਸਰ ਮੈਂ ਇੱਕ ਸਵਾਲ ਤੁਹਾਡੇ ਜ਼ਰੂਰ ਪੁੱਛੂੰਗਾ ਕਿ ਜਦੋਂ ਐਡੀਟਿੰਗ 'ਤੇ ਆਪਾਂ ਬਹਿਣੇਗੇ ਕਦੇ ਲੱਗਦਾ ਵੀ ਨਹੀਂ ਯਾਰ ਡਾਇਰੈਕਸ਼ਨ ਨੇ ਇੱਥੋਂ ਆ ਚੀਜ਼ ਇੱਥੋਂ ਐਂ ਕਰਨੀ ਸੀ ਇੱਥੋਂ ਐਕਣ ਕਰਨੀ ਸੀ, ਇਹ ਸ਼ਿਕਾਇਤਾਂ ਹੁੰਦੀਆਂ ਨੇ ਤੁਹਾਡੇ? ਹਾਂ ਫਾਈਟ, ਕ੍ਰੀਏਟਿਵ ਫਾਈਟ ਤਾਂ ਹੁੰਦੀ ਹੀ ਰਹਿੰਦੀ ਨਾ, ਉਹ ਨਹੀਂ ਹੋਏਗੀ ਤਾਂ ਫਿਲਮ ਬਣੇਗੀ ਕਿਸ ਤਰ੍ਹਾਂ? ਤੁਸੀਂ ਹੁਣ ਸਮਝ ਸਕਦੇ ਹੋ ਤੁਸੀਂ ਕੋਈ ਇੱਦਾਂ ਦੀ ਗਲਤੀ ਨਹੀਂ ਕਰਦੇ, ਪਹਿਲਾਂ ਹੀ ਜੁੜ ਗਏ ਭਾਜੀ ਦੇ ਨਾਲ ਕਿ ਅਸੀਂ ਪਹਿਲਾਂ ਪੁੱਛ ਕੇ ਜਾਣਾ ਸੀ ਕੁਝ। ਸਰ ਗਲਤੀ ਹੋ ਜਾਂਦੀ, ਮਤਲਬ ਉਹ ਉੱਥੇ ਸ਼ੂਟ 'ਤੇ ਜਾ ਕੇ ਕੁਝ ਡਿਸਾਈਡ ਨਹੀਂ ਹੁੰਦਾ ਕਿ ਗਲਤੀ ਕਰਕੇ ਆਣੀ, ਉਹ ਤਾਂ ਕੋਈ ਮਤਲਬ ਮੇਕਿੰਗ ਉਸ ਤਰ੍ਹਾਂ ਹੈ ਨਾ ਫਿਲਮ ਦੀ ਕਿ ਹੋ ਜਾਂਦੀ ਗਲਤੀਆਂ, ਮੇਰੇ ਤੋਂ ਵੀ ਹੁੰਦੀਆਂ ਉਹਨੇ, ਬਟ ਆਪਾਂ ਇੰਪਰੂਵ ਹੀ ਕਰਨੀ ਹੋਰ ਕੀ, ਪਿਕਚਰ ਵਾਸਤੇ ਹੀ ਹੈ ਸਰ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਉਡਾਰੀਆਂ ਦੇ ਲਈ। ਸੋ ਇੱਦਾਂ ਹੀ ਤੁਸੀਂ ਇੰਨਾ ਸੋਹਣਾ ਐਡੀਟਿੰਗ ਕਰਦੇ ਰਹੋ ਕਿ ਅਸੀਂ ਤੁਹਾਨੂੰ ਕਰਦੇ। ਥੈਂਕ ਯੂ ਸਰ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ, ਥੈਂਕ ਯੂ ਸੋ ਮਚ ਬ੍ਰਦਰ। ਕਿੱਦਾਂ ਦਾ ਫੀਲ ਹੋ ਰਿਹਾ ਕਿ ਅੱਜ ਆਪਾਂ ਉੱਚੀਆਂ ਉਡਾਰੀਆਂ 'ਤੇ? ਬਹੁਤ ਅੱਛਾ ਫੀਲ ਹੋ ਰਿਹਾ, ਨਾਮ ਹੀ ਉੱਚੀ ਉਡਾਰੀਆਂ ਤਾਂ ਸਭ ਉੱਚੀ ਉਡਾਰੀਆਂ ਕਰੇ, ਔਰ ਮੇਰੇ ਲਈ ਬਹੁਤ ਇੰਪੋਰਟੈਂਟ ਪ੍ਰੋਜੈਕਟ ਹੈ। मिस्टर इमरान शेख, इनका बहुत बहुत थैंक यू है। मिस्टर वरिंदर भल्ला, जिन्होंने इतना ट्रस्ट किया मुझ पर, आई होप कि आप सबके प्यार से 100% उस पर खरा उतरो। थैंक यू सर। थैंक यू। थैंक यू सर, पूरी टीम। थैंक यू। जिदा कि आप सारे जानते हैं कि अज एक फिल्म की अनाउंसमेंट हुई है, फिल्म का नाँ है जी उच्चिया उडारियां। सो फिल्म के प्रोड्यूसर साढ़े नाल मौजूद ने वरिंदर भल्ला जी। सर बहुत बहुत स्वागत है तुहाडा। थैंक यू वेरी मच, बहुत बहुत शुक्रिया। थैंक यू। सब तो पहले तुहानू बहुत बहुत मुबारक उच्चिया उडारियां दे लई। थैंक यू सो मच। सर जिदा गल करिए कि जिदा कि उच्ची उडारियां तुसीं सिंघे होरां नाल करन जा रहे हो काम, फाइनली सी कि उन्हां नाल ही स्टोरी करनी है जां फिर स्टोरी तो बाद तुहानू वी लग्गिया वी नहीं उदां करना? इह स्टोरी उन्हां नू माइंड 'च रख के ही लिखी गई सी। अच्छा। हाँ जी। और साढ़े डायरेक्टर इमरान शेख, उन्होंने इस वास्ते उन्होंने साइन किया है, और पूरी स्टारकास्ट एक तो एक अच्छे स्टारकास्ट इस वास्ते ली है क्योंकि स्टोरी सारी उस हिसाब नाल लिखी गई सी। हाँ जी। सो सर किमें दा थोड़ा जिहड़ा फील आ, किमें दा हो रहा कि पूरी पंजाबी इंडस्ट्री नाल बड़े वड्डे कलाकार ने जिन्हां नाल तुसीं कम करन जा रहे हो, थोड़ा किदां दा फील हो रहा सर? आई एम फीलिंग ग्रेट, एज यू कैन सी। ਅਸੀਂ ਇਵੈਂਟ ਵੀ ਐਸੇ ਵਾਸਤੇ ਲਾਂਚ ਕੀਤਾ ਹੈਗਾ, ਅੱਛੇ ਤਰੀਕੇ ਨਾਲ ਲਾਂਚ ਕੀਤਾ ਹੈਗਾ, ਅੱਛੇ ਤਰੀਕੇ ਨਾਲ ਪਾਰਟੀ ਦੇ ਕਰਕੇ ਉਹਨੂੰ ਅਨਾਊਂਸ ਕੀਤੀ ਹੈ ਫਿਲਮ, ਕਿਉਂਕਿ ਅਸੀਂ ਚਾਹੁੰਦੇ ਹਾਂ ਲਾਰਜ ਸਕੇਲ 'ਤੇ ਅੱਛੀ ਪਿਕਚਰ ਬਣਾਈਏ। ਮਤਲਬ ਪੂਰੀ ਜਿੰਨੀ ਸਟਾਰਕਾਸਟ ਆ ਤੁਹਾਡਾ ਫਾਈਨਲ ਸੀ ਕਿ ਇਹਨਾਂ ਦੇ ਨਾਲ ਹੀ ਕੰਮ ਕਰਨਾ? ਹਾਂਜੀ, ਇਹ ਸਾਰਾ ਅਸੀਂ ਪਹਿਲੇ ਤੋਂ ਹੀ ਡਿਸਾਈਡ ਕੀਤਾ ਹੋਇਆ ਸੀ ਕਿ ਇਹਨਾਂ ਨੂੰ ਹੀ ਲੈਣਾ ਹੈਗਾ ਸੀ। ਸੋ ਫਿਲਮ ਦਾ ਜਿਹੜਾ ਸ਼ੂਟ ਆ ਉਹ ਪੂਰਾ ਜਿਹੜਾ ਫੋਰਨ ਦੇ ਵਿੱਚ ਹੀ ਹੋਣਾ? ਨਹੀਂ, 25% ਤਾਂ ਅਸੀਂ ਇੰਡੀਆ ਸ਼ੂਟ ਕਰਾਂਗੇ, 75% ਯੂਰੋਪ ਸ਼ੂਟ ਕਰਾਂਗੇ। ਪੂਰਨ ਤੌਰ 'ਤੇ ਬਾਹਰ ਸ਼ੂਟ ਹੋਊਗਾ ਯੂਰੋਪ? ਹਾਂਜੀ। ਸੋ ਸਰ ਤੁਹਾਨੂੰ ਫਾਈਨਲੀ ਕਿ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਲਮ ਦੇ ਲਈ। ਅਸੀਂ ਆਸ਼ ਕਰਦੇ ਹਾਂ ਦੁਬਾਰਾ ਫਿਰ ਮਿਲੀਏ ਕਿਸੇ ਨੂੰ ਵੀ। ਹਾਂ ਬਿਲਕੁਲ, ਲਾਂਚ 'ਤੇ ਮਿਲਾਂਗੇ, ਫਿਲਮ ਲਾਂਚ 'ਤੇ ਹੁਣ ਮਿਲਾਂਗੇ ਅਸੀਂ। ਬਿਲਕੁਲ ਬਿਲਕੁਲ। ਥੈਂਕ ਯੂ, ਥੈਂਕ ਯੂ ਸਰ। ਥੈਂਕ ਯੂ ਦੋਸਤ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਅੱਜ ਪੋਸਟਰ ਰਿਲੀਜ਼ ਹੋਇਆ ਜੀ ਉੱਚੀਆਂ ਉਡਾਰੀਆਂ, ਜਿੱਦਾਂ ਕਿ ਅਸੀਂ ਫਿਲਮ ਦੀ ਸਟਾਰਕਾਸਟ ਦੇ ਨਾਲ ਵੀ ਗੱਲਾਂ ਬਾਤਾਂ ਕੀਤੀਆਂ। ਸੋ ਫਿਲਮ ਦਾ ਪੋਸਟਰ ਆ ਜਿਹੜਾ ਤੁਹਾਨੂੰ ਉਹਦੀ ਫਸਟ ਲੁੱਕ ਵਿਖਾ ਦਿੱਤੀ ਕਿ ਫਸਟ ਲੁੱਕ ਵੇਖ ਕੇ ਲੱਗਦਾ ਕਿ ਫਿਲਮ ਬਾ ਕਮਾਲ ਹੋਣ ਵਾਲੀ ਆ। ਫਿਲਮ ਦੀ ਜਿਹੜੀ ਸ਼ੂਟ ਆ ਉਹ ਪੂਰਾ ਯੂਕੇ ਦੇ ਵਿੱਚ, ਫਿਲਮ ਜਿਹੜੀ ਪੂਰੀ ਫੋਰਨ ਦੇ ਵਿੱਚ ਸ਼ੂਟ ਹੋਏਗੀ। ਸੋ ਫਿਲਮ ਦੀ ਪੂਰੀ ਸਟਾਰਕਾਸਟ, ਇੱਕ ਵੱਡੀ ਸਟਾਰਕਾਸਟ ਹੈ, ਇੱਕ ਵੱਖਰੀ ਸਾਨੂੰ ਇਸ ਵਾਰ ਕੰਸੈਪਟ ਵੇਖਣ ਨੂੰ ਮਿਲੂਗਾ। ਬਣੇ ਰਹੋ ਸਾਡੇ ਨਾਲ, ਵੇਖਦੇ ਰਹੋ ਚੈਨਲ ਪੰਜਾਬੀ ਸਟੇਸ਼ਨ।